तेरे हुंदिया बनाया ते तू भी नहीं समझाया उन्हें। यार सारा महला तेरी मानता वो क्यों नहीं मानता? सियाना ब्याना बंदा वा मेरे या मेरे ते ही जाने सी और कितने जाने नहीं होता ना को मामे ते को ताए ते भी चला जाता है को चाचे ते चला जाता है मैं जान देना एडी दूर वो नहीं हो ऐला बिल्कुल ये फड़िया गया है ये काली पला क्यों तो दी पाई भी पता ना लगे मेरे रंग च मिक्स हो जाए ऐला हो ते चिल्तन प्योर वालों का एक होर प्रोडक्ट है अज ये की सारे आ गए जी मोरिंगा सुपर फूड मोरिंगा हाँ जी एक तो मलंगा होता ना मोरिंगा हाँ जी एक वो नहीं जरा मोरिंगा हो मोरिंग नहीं नहीं हाँ। नहीं ये ये मोरिंगा सुपर फूड आ चिल्तन प्योर वाले दी हाँ जी ये की काम ये साजी कुफते मुदाफत जड़ी है उन्होंने बधाई है अच्छा, अच्छा। मोटापे नु काम कर दी है ताड़ा ते अगे ही सानू ते मोटापा आया ही नहीं कदी मरिया सापा जिवें ते तू गल ये कर दे तुसी भी लगदा यकीन करो कोड किली इस्त्री कीती हुंदी ते दूसरा ये भी जड़े फैट है ना जिन्हें दी फैट ज्यादा मोटे है वो इनू मतलब के दही च पा के खा लैन दो चम्मच मैं कहना एक चम्मच सुबह शाम खान ते उन्हां दा मोटापा दूर एक चम्मच स्मार्ट एक शाम मेरे अर्गे खूबसूरत हो जाणगे यार कई घरां च इन्ने चमचे ही नहीं होंदे वो फक्का मार लैन नहीं नहीं उंगली ना चट लैन कोई चपकावे मोबाइल नु पड़थू पावे एनु हर वेले वेखी जावे लबेला टीवी गल सुन मेरा पुत मेरा चाने सारी दुनिया गई एनु माने ए चैनल नंबर वन लबेला टीवी तंगी दे हालातां विच सब नु हसावे लोकां दे हसेली जेड़ा हर शहर विच जावे ओहो लबेला ए तंगी दे हालातां विच सब नु हसावे ਲੋਕਾਂ ਦੇ ਹਾਸੇ ਲਈ ਜਿਹੜਾ ਹਰ ਸ਼ਹਿਰ ਵਿੱਚ ਜਾਵੇ ਉਹ ਅਲਬੇਲਾ ਹੋਏ ਤੇ ਜੁਗਤਾਂ ਦੀ ਬਣ ਦੀ ਕਤਾਰ ਹੋਏ ਤੇ ਵਿਕਿਆਂ ਦਾ ਨਹੀਂ ਕਾਰੋਬਾਰ ਹੋਏ ਨੂੰ ਵੇਖਦੇ ਸਮੁੰਦਰੋਂ हाँ जी ए देखो ए जिहड़ा फीड होया यही आ रहा ना सारा है ध्यान नाल यार यार तू जरा मुंडिया नूं देखिया कर है थोड़ा बहुता भी फर्क नहीं आना चाहिए बिच क्योंकि तुहानूं पता फिर माल वापस आ जांदा है ध्यान नाल सारे काम कर पोमी साहब तुसी की बैठे जुत्ती कंढण दा की करन दा गुड यार अपने अपने काम ते ध्यान दिओ भाई है भाजी ठीक हो रहा काम आहो ए मशीन ते कौन बैठा सी किधर गया है और ठीक है अल्हम्दुलिल्लाह ठीक ठाक तू सुनाओ आहो बस ध्यान ना काम करो यार तू गाने सुनता रहे ना काम घट घट करदा माल देना वा शाम तक जिन्ने पीस तैयार होंगे ना ज्यादा मैं तो कहना अज ओवर टाइम ला दियो अब पिछले मुंडे पता नहीं किधर गया है इम्तियाज साहब किन्ना माल तैयार हो गया दे रहे हो ना उन्होंने मुंडे वेले ना बहन वो वेले बैठे रहे कहते जी पिछों ही नहीं आ रहा माल चलो मेहरबानी होर कोई प्रॉब्लम तो नहीं चलो ठीक है लो जी एदा चेस्ट का भी फर्क आ रहा प्लस जा रही है तो लेंथ का भी फर्क है किन्ने पीस बनाया ना बटन जड़े ये एक्यूरेट आ रहे तेरे होंगे बनाया तो तू भी नहीं समझाया यार सारा महला तेरी मानता वो क्यों नहीं मानता सियाना ब्याना बंदा वा तू सीनियर है कम से कम उन्होंने समझाया तो कर एक का क्लेम आ गया समझो सारे आर्डर का ही आ गया ते किथे है हुण लिया खंदरा उन्हूं बुला के आवे यार कोई गल है करन वाली आ धागे वेखदा उंजी पए आ लो कोई लाइटर ही माड़ा जिहा ला दिया करो तुसीं का देखो हैं किथे है सुनैन किथे आ ते की कंबी क्यों जाना तैनूं कुछ कहण दिया मैं खुल के ते बोल तेरा ते कोई रौला ही नहीं गा सुनैन दा वापिया
ਆ ਦੇਖ ਵੀ ਸਾਰਾ ਹੀ ਕੰਮ ਜਿਹੜਾ ਵਾ ਨਾ ਇਹਦੀ ਇੱਧਰੋਂ ਵੀ ਪਲੱਸ ਜਾ ਰਹੀ ਆ ਲੈਂਥ ਵੀ ਓਵਰ ਜਾ ਰਹੀ ਆ ਆ ਜਿਹੜੇ ਬਟਨ ਆ ਉਹ ਵੀ ਨਹੀਂ ਸਹੀ ਯਾਰ ਬਲਾਕ ਹਾਂ ਸੁਨੈਣ ਨੂੰ ਯਾਰ ਜਰਾ ਇੱਕ ਮਿੰਟ ਖਲੋ ਜਾ ਅੱਗੇ ਤਾਂ ਖਲੋਤਾ ਹੀ ਆ ਖਲੋ ਜਾ ਇੱਕ ਮਿੰਟ ਹੋਰ ਲਓ ਜੀ ਚੌਵੀ ਇਹ ਕੁਛ ਬਿਹਤਰ ਆ ਇਹਦੀ ਵੀ ਜਿਹੜੀ ਆ ਨਾ ਆ ਦੇਖੋ ਆ ਦੇਖ ਫਰਕ ਜਾ ਰਿਹਾ ਵਾ ਇਹ ਚੀਜ਼ ਇੱਧਰੋਂ ਖਲਾ ਦੇਖ ਰਹੇ ਹਾਂ ਆ ਦੇਖ ਇਹ ਇਹ ਕਿੰਨਾ ਇੱਧਰ ਖਲਾ ਆ ਰਿਹਾ ਇੱਧਰ ਆ ਸਾਰੀ ਇਹ ਦੋ ਸੂਤਰ ਬਾਹਰ ਜਾ ਰਿਹਾ ਇੱਧਰੋਂ ਯਾਰ ਉਹਨੂੰ ਬੁਲਾ ਕੇ ਲਿਆ ਦੇ ਜਾਂ ਚਲੇ ਜਾ ਕੇ ਰਕਸ਼ਾ ਕਰਾ ਦਾਂ ਤੈਨੂੰ ਮੇਰਾ ਹੀ ਮੂੰਹ ਵੇਖੀ ਜਾਣ ਡਿਆ ਇੱਕ ਤੋਂ ਇੱਕ ਸੁਸਤ ਬੰਦਾ ਰੱਖਿਆ ਅਸੀਂ ਸੁਨੈਣ ਭਾਈ ਹਾਂਜੀ ਯਾਰ ਤੁਸੀਂ ਬਣਾਈ ਹੈ ਜੈਕਟ ਕਿਹੜੀ ਜੈਕਟ ਆ ਜੈਕਟ ਹੀ ਆ ਮੈਂ ਤੈਨੂੰ ਕੀ ਵਿਖਾਉਣ ਡਿਆ ਜੋ ਮਾੜਾ ਕਰਨਾ ਵਾ ਲਾਲੇ ਬੂਟੇ ਤੇ ਪਾਉਣਾ ਤੁਸੀਂ ਮੇਰਾ ਕੰਮ ਹੀ ਨੀ ਹੈ ਮੈਂ ਕੰਮ ਕੀਤਾ ਹੁੰਦਾ ਗੋੜੇ ਪਾ ਕੇ ਕਹਿੰਦੇ ਸੁਨੈਣ ਕੋ ਪੀਸ ਬਣਾਉਣੇ ਤੇ ਨਾ ਬਣਵਾ ਨਹੀਂ ਤੈਨੂੰ ਮਲਕਾ ਅਲਜ਼ਬਤ ਦਾ ਤੈਨੂੰ ਹੀ ਫੋਨ ਆਉਂਦਾ ਵੀ ਸਹੀ ਕਰਦਾ ਕੰਮ ਇੱਕ ਵਾਰੀ ਆਇਆ ਸੀ ਮੈਂ ਨਹੀਂ ਚੁੱਕਿਆ ਆ ਦੇਖ ਭਾ ਤੇਰੀ ਇਹ ਤੂੰ ਤੇਰਾ ਹੀ ਪੀਸ ਆ ਇੱਧਰ ਦੇ ਆ ਕਿੰਨਾ ਫਰਕ ਆ ਰਿਹਾ ਵਾ ਮੇਰੇ ਕੋਲ ਆ ਵੇਖੋ ਨਾ ਰਜਿਸਟਰ ਫੜੋ ਜ਼ਰਾ ਤੁਸੀਂ ਉਹ ਭਾਈ ਮੈਂ ਰਜਿਸਟਰ ਬਾਅਦ ਚ ਫੜਦਾ ਵਾਂ ਇੱਧਰ ਵੇਖ ਐ ਵੇ ਆ ਕਿੰਨਾ ਫਰਕ ਆ ਦੇ ਕਿਹੜਾ ਫਰਕ ਆ ਭਾਈ ਦੇਖਦੇ ਆ ਇੱਧਰੋਂ ਸਾਜੀ 19.5 ਵੀ ਦਾ ਫਰਕ ਹੈ 19 ਵੀ ਦਾ ਵੀ ਨਹੀਂ ਨਾਲੇ ਪੀਸ ਹੀ ਮੇਰਾ ਨਹੀਂ ਯਾਰ ਤੂੰ ਕਚਹਿਰੀਆਂ ਕਸਮਾਂ ਚੁੱਕਦਾ ਕਿਸੇ ਗੱਲ ਤੇ ਮੰਨਣ ਹੀ ਨਹੀਂ ਡਿਆ ਪੀਸ ਤੇਰਾ ਵਾ ਸਾਜੀ ਮੇਰਾ ਪੀਸ ਹੁੰਦਾ ਪਰਫੈਕਟ ਹੋਣਾ ਸੀ ਉਹ ਭਾਈ ਇਹ ਕਿਹਦਾ ਯਾਰ ਤੂੰ ਬੋਲਣ ਨਹੀਂ ਦੇ ਰਾਤੀ ਤੇ ਬਣਾ ਕੇ ਮੈਂ ਜਮੇ ਹੀ ਤੇਰਾ ਪੀਸ ਆ ਤੇ ਇਦਾਂ ਤੇ ਨਹੀਂ ਕੰਮ ਚੱਲਣਾ ਵੀਰੇ ਆ ਦੇਖ ਦਿਖਾਓ ਹਾਂ ਭਲਾ ਇਹਦੀ ਲੈਂਥ ਵੀ ਦੇਖੋ ਆ ਫਰਕ ਆ ਰਿਹਾ ਐ ਕੋ 70 ਚਾਹੀਦੀ ਸੀ ਤੇ 71 ਆਂਦੀ ਪਈ ਏ ਤੇ ਪਲੱਸ ਵਾ ਨਾ ਪੂਰੀ ਐਕੂਰੇਟ ਰੱਖਣੀ ਸੀ 70 ਹੀ ਹੁੰਦਾ ਗੋਰੇ ਕਹਿੰਦੇ ਨੇ ਵੱਡਾ ਪੀਸ ਹੀ ਚੰਗਾ ਹੁੰਦਾ ਐ ਬਾਅਦ ਚ ਛੋਟਾ ਵੀ ਹੋ ਜਾਂਦਾ ਉਹ ਸਾਰੇ ਗੋਰੇ ਤੇਰੇ ਨਾਲ ਗੱਲ ਕਰਦੇ ਹੈ ਫੋਰਮੈਨਾਂ ਨਹੀਂ ਕਰਦੇ ਅਕਬਰ ਸਾਹਿਬ ਨਾਲ ਨਹੀਂ ਕਰਦੇ ਲਾਲੇ ਬੂਟੇ ਦਾ ਉਹ ਯਾਰ ਬੁਲਾਈ ਲਾਲੇ ਦਰਖਤ ਨੂੰ ਯਾਰ ਉਹ ਤੈਨੂੰ ਕਿਉਂ ਵਿਖਾਵਾਂ ਖੜਾ ਹੋ ਚੁੱਪ ਕਰਕੇ ਏਡਾ ਤੂੰ ਫੋਰਮੈਨ ਲੱਗ ਗਿਆ ਮੇਰੇ ਤੇ ਲਾਲਾ ਜੀ ਇੱਧਰ ਆਓ ਖਾ ਵਾਲੇਕੁਮ ਸਲਾਮ ਲਾਲਾ ਜੀ ਕੀ ਹੋ ਗਿਆ ਤੁਹਾਨੂੰ ਕੋਈ ਮਸਲਾ ਵਾ ਲਾਲੇ ਬੂਟੇ ਦਾ ਵਾ ਇਹ ਪਹਿਲਾਂ ਕਹਿਣ ਡਿਆ ਹਸਨੈਣ ਕਹਿੰਦਾ ਜੀ ਤੁਹਾਡਾ ਸਾਰੀ ਗੱਲ ਤੁਹਾਡੇ ਆਉਣ ਗਈ ਮੈਂ ਪੀਸ ਬਣਾਇਆ ਹੀ ਨਹੀਂ ਯਾਰ ਇਹ ਕੋਈ ਗੈਬੀ ਤਾਕਤ ਪੀਸ ਬਣਾ ਰਹੀ ਸਾਡੀ ਕੋਲ ਇਹ ਫੋਰਮੈਨ ਜਿਹੜੇ ਨੇ ਉਹਨਾਂ ਨੂੰ ਪੁੱਛੋ ਨਾ ਨਹੀਂ ਕੋਈ ਜਿੰਨ ਥੋੜਾ ਲੱਗੇ ਆ ਮਸ਼ੀਨਾਂ ਤੇ ਤੁਸੀਂ ਬਣਾਉਣ ਡਏ ਹਸਨੈਣ ਨੂੰ ਪੁੱਛਿਆ ਵਾ ਉਹ ਕਹਿੰਦਾ ਜੀ ਲਾਲੇ ਬੂਟੇ ਨੇ ਪੀਸ ਬਣਾਇਆ ਆਹ ਵੇਖੋ ਜ਼ਰਾ ਇੱਧਰ ਇਹਦੀ ਲੈਂਥ ਜਿਹੜੀ ਆ 70 ਚਾਹੀਦੀ ਸੀ ਪਲੱਸ ਜਾਣ ਡਈ ਆ 71 ਐਨਕ ਹੈਗੀ ਤੁਹਾਡੇ ਕੋਈ ਵੱਡੇ ਸ਼ੀਸ਼ਿਆਂ ਵਾਲੀ ਵੱਡੇ ਸ਼ੀਸ਼ਿਆਂ ਦੇ ਟੋਟਾ ਤੇ ਲਾਉਣੇ ਤੁਸੀਂ ਹਾਂਜੀ ਆ ਲਾ ਲਓ ਤੇ ਆਹ ਵੇਖੋ ਜ਼ਰਾ ਆਹ ਵੇਖੋ ਆਹ ਕਿੰਨਾ ਫਰਕ ਆ ਆਹ ਦੇਖ ਰਹੇ ਹੋ ਇਹ ਇੱਕ ਤੇ ਟੇੜਾ ਵਾ ਥੋੜਾ ਜਿਹਾ ਇੱਕ ਆ ਕਿੰਨਾ ਫਰਕ ਆ ਰਿਹਾ ਵਾ ਸਾਰੇ ਬਟਨ ਲਾਉਣ ਵਾਲੇ ਦਾ ਕਸੂਰ ਹੈ ਤੇ ਸਿਲਾਈ ਵਾਲਾ ਲੱਗੀ ਕਸੂਰ ਨਹੀਂ ਨਹੀਂ ਜਿਹਨੇ ਬਟਨ ਲਾਏ ਨੇ ਉਹਦਾ ਕਸੂਰ ਹੈ ਭਾਜੀ ਆਹ ਤੁਹਾਡੀ ਤੁਹਾਡੀ ਲੈਂਥ ਇਧਰੋਂ ਵੱਧ ਰਹੀ ਹੈ ਨਾ ਬਾਹਰ ਤੁਹਾਡੀ ਵੱਧ ਰਹੀ ਹੈ ਆ ਕਿੰਨੀ ਲੈਂਥ ਇਧਰੋਂ ਵਧੀ ਹੈ ਹੁਣ ਕੀ ਕਰੀਏ ਇਸ ਪੀਸ ਦਾ ਫਿਰ ਤੁਹਾਡੇ ਹੁਣ ਫਿਰ ਪੈਸੇ ਕੱਟੀਏ ਭਾ ਇਹਨਾਂ ਦੇ ਹਾਂਜੀ ਬਿਲਕੁਲ ਹੈਂਜੀ ਜੁਰਮਾਨਾ ਇਹਦਾ ਹੁਣ ਇਹਦਾ ਕੀ ਕਰੀਏ ਪੀਸ ਦਾ ਇੱਦਾਂ ਦੇ ਤੇ ਪੀਸ ਹਜ਼ਾਰਾਂ ਤੁਸੀਂ ਖਰਾਬ ਕਰ ਦੋਗੇ ਸੁਨੈਣ ਕਹਿੰਦਾ ਤੁਹਾਡਾ ਵਾ ਤੁਸੀਂ ਕਹਿੰਦੇ ਉਹਦਾ ਵਾ ਕੀ ਕਰੀਏ ਮੈਂ ਬਣਾਇਆ ਹੀ ਨਹੀਂ ਸੁਨੈਣ ਸਾਹਿਬ ਨੂੰ ਪਤਾ ਹੋਵੇ ਕਿਹਨੇ ਬਣਾਇਆ ਮੈਂ ਤੇ ਨਹੀਂ ਬਣਾਇਆ ਸੁਨੈਣ ਸਾਹਿਬ ਨੇ ਬਣਾਇਆ ਇਹਦੀ ਸਲਾਈਡਿੰਗ ਹੀ ਜਾਂਦੀ ਪਈ ਨਾ ਤੂੰ ਆਹਾ ਲਾ ਲੈ ਇਹਦਾ ਲਾਲ ਸਾਹਿਬ ਆ ਇਥੋਂ ਫਰਕ ਹੁੰਦਾ ਨਾ ਇਹ ਤੇਰਾ ਸ਼ਾਇਦ ਕਿਹੜਾ ਵੇਖੋ ਭਲਾ ਕਿਹਨੇ ਲਾਰਡ ਬਣਾਈ ਹੈ ਲਾਰਡ ਸੁਨੈਣ ਦਾ ਲਾਰਡ ਸਾਹਿਬ ਲਾਰਜ ਬਣਾਈ ਹੈ ਸੁਨੈਣ ਨੇ ਬਣਾਈ ਹੈ ਦੱਸੋ ਹੁਣ
ਉਸਤਾਦ ਜੀ ਵਿੱਚ ਸ਼ਗੀਰ ਦੇ ਸ਼ਗੂਰ ਦੇ ਘਰ ਛੱਡਦੇ ਹੋਣੇ ਨੇ, ਮੈਂ ਨਹੀਂ ਬਣਾਇਆ ਪੀਸ, ਮੈਂ ਬਣਾਇਆ ਹੁੰਦਾ ਤੇ ਗੋਰਾ ਪਾ ਕੇ ਕਹਿੰਦਾ ਵਾਹ ਤੂੰ ਹੀ ਬਣਾਇਆ। ਨਹੀਂ ਉਦੋਂ ਤੇ ਝੂਠ ਬੋਲਣ ਡਿਆ ਵਾ, ਚੰਗੇ ਭਲੇ ਨਿਕੇ ਜੇ ਭਾਈ ਨੂੰ ਤੂੰ ਖਰਾਬ ਕਰਨ ਡਿਆ। ਨਿਕਾ ਜੇ ਨਹੀਂ 6.5 ਫੁੱਟ ਦਾ ਭਾਈ ਪੀਸ ਘਰ ਛੱਡਿਆ, ਤੂੰ 40 ਬੰਦਿਆਂ ਦੇ ਸਾਹਮਣੇ ਲਾ ਲਿਓ। ਉਹੀ ਸੁਨੈਣ ਸਾਹਿਬ ਹੁਣ ਕਬੂਲ ਕਰਦੇ ਨਾ ਬੇਕ ਮੇਰਾ ਹੈ। ਸੁਨੈਣ ਸਾਹਿਬ ਸਾਰੀ ਦਿਹਾੜੀ ਕਬੂਲ ਤੇ ਮੈਂ ਕਰ ਲੈਣਾ ਵਾ, ਕਬੂਲ ਕਬੂਲ ਕਰਨੀ ਹੈ। ਵੇਖੋ ਵੱਟ ਪਏ ਨੇ ਪੀਸ ਨੂੰ, ਮੈਨੂੰ ਕਿਤੇ ਵੱਟ ਪਿਆ ਵੱਟ ਪਏ ਦੇ ਨਾ ਇਹ ਬਾਬੂ ਦਾ ਤੁਹਾਨੂੰ ਮੁੜੀ ਦਾ ਵੱਟ ਪਾਈ ਦੇ ਨਾ ਪਈ। ਇਹ ਸਾਰੇ ਅੰਗਰੇਜ਼ ਇੰਜਾਂ ਨਹੀਂ ਕਰਦੇ ਆ, ਸਾਰੇ ਅੰਗਰੇਜ਼ ਇੰਜਾਂ ਨਹੀਂ ਕਰਦੇ ਆ, ਪਰ ਬਾਬੂ ਨੇ ਅੱਜ ਮੁੰਡਾ ਹੁੰਦਾ ਜੇ ਸਿੱਧਾ ਹੋਈਏ ਤੇ ਬਾਬੂ ਇੰਜ ਤੇ ਨਹੀਂ ਲਿਆ ਕੇ ਕਰਦੇ। ਸਾਰੀ ਦਿਹਾੜੀ ਸੁਨੈਣ ਮੈਂ ਤੈਨੂੰ ਦੇਖਦਾ, ਤੂੰ ਵਟਸਐਪ ਤੇ ਮੈਸੇਜ, ਧਿਆਨ ਤੇਰਾ ਹੋਰ ਪਾਸੇ ਹੁੰਦਾ ਵਾ ਤੇ ਕੰਮ ਫਿਰ ਇਹੋ ਕੁਛ ਹੀ ਰਿਜ਼ਲਟ ਆਣਾ। ਵੇਖ ਲਓ ਫਿਰ ਮੋਬਾਈਲ ਫੋਨ ਕੱਢਣ ਡਿਆ, ਦੁੱਧ ਤੁਹਾਡਾ ਨਹੀਂ ਖਿਆਲ ਕਰਦਾ ਪਿਆ ਬੰਦਾ, ਘਰ ਜਾਣਾ ਸੀ ਜਰਾ, ਵੇਖ ਲਓ ਹੋ ਗਿਆ ਨਾ ਛੁੱਟੀ ਦਾ। ਇਹ ਕਿਹੜੇ ਤੇਰੇ ਸ਼ਿਪ ਬਾਹਰੋਂ ਆਉਂਦੇ ਆ ਜਿਹੜੇ ਘੜੀ ਮੁੜੀ ਫੋਨ ਵੇਂਦਾ ਵਾ, ਹੈ ਮਜ਼ਦੂਰ ਬੰਦੇ ਆ ਤੇ ਮਜ਼ਦੂਰਾਂ ਤਰ੍ਹਾਂ ਰਵੋ। ਉਸਤਾਦ ਜੀ ਮਜ਼ਦੂਰ ਆ, ਮਜ਼ਦੂਰੀ ਕਰਨੇ ਪਿਆ, ਰੋਟੀ ਪਾਣੀ ਕਮਾਉਣਾ ਹੁੰਦਾ, ਬੱਚਿਆਂ ਵਾਸਤੇ ਹੋਰ ਕੀ ਕਮਾਉਣਾ ਹੁੰਦਾ ਸੀ ਇੱਥੇ। ਆਈਫੋਨ ਤੇ ਤੂੰ ਇੰਜ ਰੱਖਿਆ ਵਾ ਜਿਵੇਂ ਤੂੰ ਅਸੈਂਬਲੀ 'ਚ ਜਾਣਾ ਹੁੰਦਾ। ਬਹੁ ਚੰਗੇ ਨੇ, ਬਹੁ ਲੈ ਕੇ ਦਿੰਦੇ ਨੇ। ਸੁਨੈਣ ਹੁਣ ਕੀ ਕਰਨਾ ਅੱਗੇ, ਉਹ ਰੌਲਾ ਪਾਇਆ ਕੀ ਹੋ ਗਿਆ, ਕੋਈ ਜੈਕਟ ਦੇ ਵਿੱਚੋਂ ਕੋਈ ਡਾਲਰ ਨਿਕਲ ਆਇਆ ਇਕੱਠੇ ਹੋਏ ਸਾਰੇ, ਉਹ ਕਾਹਦਾ ਰੌਲਾ ਸਾਹਿਬ? ਹਾਂ ਆ ਪੀਸ ਦੇਖਦੇ ਹੋ? ਆਹੋ ਮੈਂ ਅੰਨਾ ਵੇਖ ਹੀ ਰਿਹਾ। ਇਹਦੀ ਲੈਂਥ ਦੇਖੀ ਆ, ਉਹ ਵੀ ਪਲੱਸ ਵਾ, ਆਹੋ ਚੈਸਟ ਵੀ ਪਲੱਸ ਵਾ, ਤੇ ਆ ਆ ਦੇਖੋ ਵੱਟ ਜਿਹੜਾ ਪੈਣ ਡਿਆ ਦੇ ਆ ਇਧਰੋਂ, ਇਹ ਦੇਖੋ ਆ ਸਾਫ਼ ਵੱਟ ਪਿਆ ਹੋਇਆ ਬਿਲਕੁਲ। ਇਹ ਕਿਹਦਾ ਪੀਸ ਕਿਹਦਾ, ਉਹਦੇ ਖਾਤੇ ਪਾ ਦਿਓ ਤੁਸੀਂ, ਇਹ 'ਚ ਰੌਲਾ ਕਿਹਦਾ? ਰੌਲਾ ਤੇ ਹੈ ਵਾ ਨਾ, ਸੁਨੈਣ ਮੰਨਣ ਡਿਆ ਵਾ, ਨਾ ਦਰਖਤ ਮੰਨਣ ਡਿਆ, ਬੂਟਾ ਮੰਨਣ ਡਿਆ। ਯਾ ਕਰ ਤੇਰੇ ਨਾਲ, ਉਹ ਤੇਰੇ ਨਾਲ ਛੋਟਾ ਹੀ ਹੋਏਗਾ ਉਹ। ਨਹੀਂ ਕਿਹਦਾ ਜੀ ਭਾਜੀ ਪੀਸ ਹੈ? ਐ ਦੇਖੋ ਸੁਨੈਣ ਸਾਹਿਬ ਪੀਸ ਤੇ ਮੈਂ ਹੀ ਬਣਾਇਆ, ਭਰੋਣਾ ਵੇਖੋ ਨਾ, ਕਹਿੰਦਾ ਬਟਨ ਡੀਂਗੇ ਨੇ, ਪਰ ਬਟਨ ਤੇ ਅਸੀਂ ਲਾਈਦੇ ਹੀ ਨਹੀਂ, ਅਸੀਂ ਤਾਂ ਸਲਾਈ ਆ। ਚਲੋ ਬਟਨ ਵਾਲੇ ਨੂੰ ਵੀ ਬੁਲਾ ਲੈਨੇ ਆ, ਲੈਦਾ ਲੈਦਾ ਦੀ ਸ਼ੋਪ, ਤੂੰ ਵੀ ਤਾਂ ਦੇਖਿਆ ਕਰ ਨਾ, ਬਟਨ ਹੋਰ ਲਾਉਂਦਾ ਜ਼ਿਪ, ਬੰਦਾ ਜ਼ਿਪ ਤੇ ਬਟਨ ਬੰਦਾ ਹੋਰ ਲਾਉਂਦਾ। ਪਹਿਲੇ ਜਿਹੜਾ ਸਲਾਈ ਦਾ ਕੰਮ ਆ ਮੈਨੇਜਰ ਸਾਹਿਬ, ਉਹ ਤੇ ਮੈਂ ਇਹਨੂੰ ਪੁੱਛ ਲੈਣਾ, ਇਹ ਹੀ ਕਰਦੇ ਆ ਨਾ ਸਲਾਈ? ਆਹੋ ਵੀ ਉਹਦੀ ਵੀ ਡਿਊਟੀ ਇਸੇ ਕੰਮ ਦੀ, ਤਨਖਾਹ ਲੈਣਾ ਤੂੰ, ਸਲਾਬ ਸਲਾਈ ਪਲੱਸ ਆ ਰਹੀ ਆ ਮਾਈਨਸ। ਇਹ ਦੇਖੋ ਨਾ ਹੁਣ ਇਹ ਚੀਜ਼ ਦੇਖੋ, ਸਲਾਈ ਆ ਰਹੀ ਆ ਸਿਰਫ ਇੱਕ ਮੁੰਡੇ ਤੋਂ ਪਲੱਸ, ਹੋ ਸਕਦਾ ਉਹਨੂੰ ਕੋਈ ਲਕਵਾ ਪਿਆ ਹੋਏ, ਇੱਕ ਬਾਜ਼ੂ ਮੁੰਡਾ ਤੇ ਇਹ ਫਾਲਜ ਵਾਲਿਆਂ ਦਾ ਕੋਈ ਨਾਪ ਦੇ ਗਿਆ ਇੱਥੇ, ਇਹਨਾਂ ਬੰਦਾ ਸਾਨੂੰ ਤਾਂ ਜੋ ਦਿੱਤਾ ਸੀ ਤੇ ਬਣਾ ਚ ਰਿਹਾ ਤੇ ਸਲਾਈ ਦੇਣੀ। ਉਹ ਪੁੱਤਰ ਕੰਮ ਤੇ ਸਹੀ ਕਰੋ ਨਾ, ਇੱਕ ਅੱਧਾ ਪੀਸ ਵੀ ਗਲਤ ਹੋਵੇ ਤੇ ਅਗਲੇ ਪੂਰੀ ਲਾਟ ਹੀ ਸਾਡੇ ਇੱਥੇ ਫੈਕਟਰੀ ਸੁੱਟ ਜਾਂਦੇ। 1500 ਪੀਸ ਬਣਾਇਆ, ਵਿੱਚ ਇੱਕ ਅੱਧੇ ਦਾ ਹੋ ਗਿਆ ਹੋਣਾ, ਬਾਕੀ ਦਾ ਨਹੀਂ ਹੋਇਆ ਹੋਣਾ, ਤੁਸੀਂ ਚੈੱਕ ਕਰਕੇ ਵੇਖ ਲਓ। ਉਹ ਇੱਕ ਅੱਧਾ ਉਦੋਂ ਨਸ਼ੇ 'ਚ ਸੀ ਤੂੰ, ਜਿੱਥੇ ਇੰਨੇ ਸਹੀ ਬਣਾਏ ਆ ਉਹ ਵੀ ਬਣਾ ਲੈਂਦਾ। ਹੁਣ ਵਿੱਚ ਇੱਕ ਅੱਧਾ ਹੋ ਵੀ ਜਾਂਦਾ, ਹੁਣ ਕੋਈ ਗੱਲ ਨਹੀਂ, ਆਪੀ ਕਹਿੰਦੇ ਹੋ ਜਲਦੀ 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 ਬਣਾਈ ਜਾਓ। ਨਹੀਂ ਨਹੀਂ ਇੱਕ ਅੱਧਾ ਜਦੋਂ ਕਰਨਾ ਤੂੰ ਸੁੱਖਿਆ ਵੀ ਖਰਾਬ ਕਰਨਾ ਲਾਜ਼ਮੀ, ਇੰਜ ਫਿਰ ਨਜ਼ਰ ਵੀ ਤੇ ਲੱਗ ਜਾਂਦੀ ਪੂਰੀ ਜ਼ਾਤ ਅੱਲਾ ਦੀ ਨਾ ਦੀ। ਚੱਲ ਸੂਫੀ ਨਾ ਬਣ ਤੇ ਜਾ ਮਸ਼ੀਨ ਤੇ ਬਹਿ ਜਾ। ਬੂਟੇ ਹੁਣ ਸਾਡਾ ਵੀ ਨੀ ਵਿਕਣਾ ਹੈਗਾ, ਇਹ ਇੰਜ ਕਰ 6 ਮਹੀਨੇ ਤੂੰ ਪਾ ਲਾ ਤੇ 6 ਮਹੀਨੇ ਤੂੰ ਪਾ ਲਾ, ਇਹਨਾਂ ਦੇ ਖਾਤੇ ਪੈਸੇ ਪਾ ਦੇ। ਚਲੋ ਇਹਨੇ 6 ਮਹੀਨੇ ਸਰਦੀਆਂ ਚ ਆਉਣੇ, ਉਹਦੇ ਗਰਮੀਆਂ ਚ ਆਉਣੇ ਆ, ਉਹਨੇ ਤਫੜਾ ਨਾ ਤੁਰੇ ਫਿਰਨਾ। ਚਲੋ ਕੋਈ ਮੇਰਾ ਸਹਿਜ ਹੀ ਨਹੀਂ ਹੈ, ਮੇਰਾ ਸਹਿਜ ਹੀ ਨਹੀਂ ਮੈਨੂੰ ਪਤਾ। ਨਹੀਂ ਤੇਰਾ ਸਹਿਜ ਜਿਹੜਾ ਹੈਗਾ ਨਾ ਉਹ ਫੋਨ ਤੇ ਮੈਨੂੰ ਪਤਾ, ਜਿਹੜੇ ਨਾਲ ਤੂੰ ਗੱਲਾਂ ਕਰਦਾ ਇਹਦਾ ਧਿਆਨ ਹੀ ਨਹੀਂ ਮੁੰਡਿਆਂ ਦਾ ਜਦੋਂ ਦੇ ਫੋਨ। ਭਾਜੀ ਤੁਸੀਂ ਤੇ ਸਮਝਾਇਆ ਕਰੋ, ਤੁਹਾਨੂੰ ਨਜ਼ਰ ਦੀ ਐਨਕ ਲੱਗ ਗਈ ਇੱਥੇ ਕੰਮ ਕਰਦੇ ਆ, ਉਹਨੇ ਤੁਹਾਡੇ ਵੱਲ ਦੇਖ ਕੇ ਲਾ ਲਈ ਆ, ਤੂੰ ਤੇ ਚੰਗਾ ਭਲਾ ਤੂੰ ਕੱਲ ਹੀ ਐਨਕ ਲਾ ਲਈ। ਮੈਨੇਜਰ ਸਾਹਿਬ ਜਿਹੜੀ ਸਿਲਾਈ ਦੇਖਣੀ ਹੁੰਦੀ ਆ ਉਹ ਫਿਰ ਐਨਕ ਲਾਵਾਂਗੇ। ਆਹੋ ਜੈਕਟ ਦਾ ਵੀ ਕਲਰ ਉਹ ਤੇਰਾ ਵੀ ਉਹ ਆ ਮਿਕਸ ਹੋ ਜਾਂਦਾ। ਚਲੋ ਥੋੜੇ ਕਰਕੇ ਘਟਾਉਂਦੇ ਰਹਿਣਾ, ਕੋਈ ਮਸਲਾ ਨੀ, ਕਿਸ਼ਤਾਂ ਕਰ ਲਈਏ ਤੇਰੇ ਨਾਲ। ਨਹੀਂ ਤੁਹਾਡੀ ਮਿਹਰਬਾਨੀ, ਬਹੁ ਨਾਲ ਗੱਲ ਕਰੋ, ਕੋਈ ਮਾਫ਼ ਕਰ ਦਿਓ ਸਾਨੂੰ, ਮਜ਼ਦੂਰਦਾਰ ਬੰਦੇ ਆ, ਕੋਈ ਹਯਾ ਕਰੋ ਸਾਡੀ। ਲਓ ਜੀ ਹਯਾ ਕਰੋ, ਇਹਨੂੰ ਪੀਸੀ ਖਾਣਾ ਖਵਾਈਏ। ਚਲੋ ਸੁਨੈਣ ਸਾਹਿਬ ਤੁਸੀਂ ਆਪਣੀ ਮਸ਼ੀਨ ਤੇ ਬੈਠੋ, ਇਹ ਤੁਸੀਂ ਪੀਸ ਸਾਈਡ ਤੇ ਰੱਖ ਦਿਓ, ਉਹ ਬਾਊ ਜੀ ਨੂੰ ਕਰਨੇ ਗੱਲ, ਫਿਰ ਜਿੱਦਾਂ ਉਹ ਕਹਿਣਗੇ ਕਰ ਦੇਵਾਂਗੇ। ਚਲੋ ਚਲੋ ਜਾਓ ਆਪਣੇ ਬਾਬੇ ਜਾ ਕੇ ਪਾ ਬੂਟੇ। ਵੈਸੇ ਤੂੰ ਇਹ ਕੰਮ ਨਾ ਨਾ ਕਰਦਾ, ਤੂੰ ਫਾਸਟ ਬੋਲਰ ਹੋਣਾ ਸੀ ਜਿੱਡਾ ਖਾਧਾ ਤੇਰਾ। ਇੰਨੀਆਂ ਜਿੱਪਾਂ ਜੈਕਟਾਂ ਨੂੰ ਲਾਉਣਾ, ਇਹਨੂੰ ਵੀ ਸਹੀ ਕਰਾ ਕੇ ਦੇ। ਉਹ ਚੋਰੀ ਹੋ ਜਾਣੀ। ਉਹ ਹਯਾ ਕਰਿਆ ਕਰ, ਤੇਰੇ ਤੋਂ ਵੱਡਾ ਉਹ। ਨਹੀਂ ਨਹੀਂ ਉਹ ਕਾਫੀ ਵੱਡਾ ਵਾ। ਬਾਕੀ ਪੀਸ ਵੀ ਧਿਆਨ ਨਾਲ ਚੈੱਕ ਕਰ, ਪਾ ਆਪਣੀ ਮਸ਼ੀਨ ਤੇ ਬਹਿ ਤੂੰ ਜਾ ਕੇ, ਬਾਕੀ ਧਿਆਨ ਨਾਲ ਕੰਮ ਕਰੋ। ਭਾ ਸੁਲਤਾਨ
ਆ ਦੇਖ ਲੈ ਯਾਰ ਆ ਧਾਗੇ ਧੁੱਗੇ ਕਿੰਨੇ ਕੱਟਣੇ ਆ। ਅੱਛਾ ਤੂੰ ਉਹਨੂੰ ਕਹੀ ਆ ਨਾ ਆਪ ਵੀ ਵੇਖ, ਤੇਰੇ ਕੋਲ ਕਟਰ ਨਹੀਂ ਹੈਗਾ, ਲੜਾਈ ਚ ਤੂੰ ਏਡੀ ਸੋਹਣੀ ਦੰਦੀ ਵੱਢਦਾ ਵਾ ਉਹਦੇ ਨਾਲ ਕਰਦੇ ਆ। ਮੇਰਾ ਕਸੂਰ ਨਹੀਂ ਜੀ ਆ ਥਰੈਡਿੰਗ ਵਾਲੇ ਦਾ। ਉਹ ਯਾਰ ਤੂੰ ਤੇ ਅੱਛਾ ਜਿਉ ਜਿਉ ਸਰ ਤੋਂ ਆਜ਼ਾਦ ਫਿਰਨ ਡਿਆ ਫੈਕਟਰੀ 'ਚ। ਉਹ ਯਾਰ ਚਲੋ ਤੂੰ ਪੀਸ ਕੱਢ ਕੇ ਦੇ ਦੇਣਾ, ਉਹ ਇੱਕ ਸਾਈਡ 'ਤੇ ਹੋ ਗਏ ਕੱਟ ਦੇਗਾ ਸਾਰੇ। ਚਲੋ ਇਹਨੂੰ ਰੱਖੋ ਇੱਕ ਪਾਸੇ। ਇਹ ਮੇਰਾ ਸੁਲਤਾਨ ਆ ਜਾਂ ਤੇਰਾ ਸੁਲਤਾਨ ਆ ਇਹ ਦੱਸ ਦੇ। ਹਲੋ ਕਹਿੰਦੇ ਦੋਵੇਂ ਅੱਧੋ ਅੱਧ ਕਰ ਲਓ। ਇਹ ਸਾਰੇ ਪੀਸ ਧਿਆਨ ਨਾਲ ਵੇਖਿਆ ਕਰ ਗੋਗੇ, ਤੈਨੂੰ ਕੀ ਹੋ ਗਿਆ ਯਾਰ? ਤੂੰ 24 ਘੰਟੇ ਇੱਥੇ ਮੰਡਲੀ ਲਾਈ ਰੱਖਦਾ, ਮੁੰਡਿਆਂ ਦੀ ਸ਼ਿਕਾਇਤ ਆ ਰਹੀ ਜੀ ਸਾਡੇ ਪੀਸ 'ਚ ਐਵੇਂ ਹੀ ਨੁਕਸ ਕੱਢ ਦਿੰਦਾ, ਤੇਰੀ ਦੁਸ਼ਮਣੀ ਕੀ ਉਹਨਾਂ ਨਾਲ? ਨਹੀਂ ਨਹੀਂ ਸਰ, ਦੁਸ਼ਮਣੀ ਤਾਂ ਕੋਈ ਨਹੀਂ ਗੀ, ਜੋ ਡੜਾ ਕੋਈ ਹੁੰਦਾ ਵਾ ਉਹ ਮੈਂ ਉਹੀ ਕੱਢਣਾ, ਤੁਹਾਡੇ ਸਾਹਮਣੇ ਦੱਸਿਆ ਵਾ ਵੀ ਜਿਹੜਾ ਮਸਲਾ ਵਾ। ਆਹ ਧਾਗੇ ਵੇਖ ਲਓ, ਇਹ ਆਪ ਮੰਨਦੇ ਹੀ ਨਹੀਂ ਗੇ ਸਾਰਾ ਕੁਛ, ਤਾਂ ਕਹਿੰਦੇ ਆ ਵੀ ਜੀ ਉਹ ਚੈੱਕਰ ਜਿਹੜਾ ਉਹ ਹੀ ਸਾਡੇ 'ਤੇ ਹਰ ਗੱਲ ਪਾਈ ਜਾਂਦਾ ਵਾ, ਮੈਂ ਤਾਂ ਜੋ ਜਿਹੜਾ ਫਾਲਟ ਹੈਗਾ ਉਹ ਕੱਢਣਾ ਹੀ ਆ ਨਾ। ਚਲੋ ਠੀਕ ਆ, ਫਿਰ ਧਿਆਨ ਨਾਲ ਕੰਮ ਕਰ ਮੇਰਾ ਭਰਾ। ਨਹੀਂ ਨਹੀਂ ਧਿਆਨ ਨਾਲ ਹੀ ਲੱਗੇ ਹਾਂ ਸਰ। ਇੱਕ ਗੱਲ ਵੀ ਤੁਹਾਡੇ ਨਾਲ ਕਰਨੀ ਸੀ। ਕੀ ਜੀ? ਕੱਲ੍ਹ ਨਾ ਮੈਂ ਛੁੱਟੀ ਕਰਨੀ ਆ। ਕੀ ਗੱਲ? ਨਿੱਕੇ ਦੀ ਨਾ ਦਵਾਈ ਲੈਣੀ ਆ। ਕਿੰਨੇ ਕੁ ਨਿੱਕੇ ਆ ਤੇਰੇ? ਰੋਜ਼ ਹੀ ਤੂੰ ਕਹਿੰਦਾ ਨਿੱਕੇ ਦੀ ਦਵਾਈ ਲੈਣੀ। 6-7 ਨਿੱਕੇ ਆ ਤੇਰੇ? ਨਹੀਂ, ਜਿਹੜਾ 5ਵੀਂ ਜਗ੍ਹਾ ਤੇ ਨਿੱਕਾ ਨਾ ਉਹਦੇ। ਹੈਂ? 5ਵੀਂ ਜਗ੍ਹਾ ਤੇ? ਹਾਂ। ਉਹਦੀ ਕਿੱਥੋਂ ਦਵਾਈ ਲੈਣੀ? ਉਹ ਬਸ ਇੱਕ ਡਾਕਟਰ ਨਾਲ। ਕੀ ਹੋਇਆ ਕੀ ਉਹਨੂੰ? ਬਸ ਨਾ ਤਬੀਅਤ ਉਹਦੀ ਜ਼ਰਾ ਖਰਾਬ ਰਹਿੰਦੀ ਆ। ਤੂੰ ਉਹਦੇ ਕੋ ਪਰਾ ਰਿਹਾ ਕਰਨਾ, ਹੋ ਸਕਦਾ ਤੇਰੀ ਵਜ੍ਹਾ ਤੋਂ ਹੁੰਦੀ ਹੋਵੇ। ਨਹੀਂ, ਕੋਈ ਦੁਨੀਆ ਤੇ ਹੈ ਜਿਹਦੀ ਪਿਓ ਦੀ ਵਜ੍ਹਾ ਨਾਲ ਬੱਚੇ ਦੀ ਤਬੀਅਤ ਖਰਾਬ ਹੁੰਦੀ ਹੋਵੇ? ਇੱਕ ਅੱਧਾ ਹੈ ਤੇਰੇ ਵਰਗਾ। ਸਾਰੇ ਬੱਚੇ ਤੇਰੇ ਤੇ ਹੀ ਗਏ ਆ? ਮੇਰੇ ਆ, ਮੇਰੇ ਤੇ ਹੀ ਜਾਣੇ ਸੀ, ਹੋਰ ਕਿਤੇ ਜਾਣਾ? ਨਹੀਂ ਹੁੰਦਾ ਨਾ, ਕੋਈ ਮਾਮੇ ਤੇ ਕੋਈ ਤਾਏ ਤੇ ਵੀ ਚਲਾ ਜਾਂਦਾ, ਕੋਈ ਚਾਚੇ ਤੇ ਚਲਾ ਜਾਂਦਾ। ਮੈਂ ਜਾਣ ਦਿੰਦਾ ਏਡੀ ਦੂਰ? ਉਹ ਨਹੀਂ, ਉਹ ਵੈਸੇ ਕਹੀ ਦਾ ਵਾ ਕਿ ਨਾਨੇ ਤੇ ਗਿਆ ਜੇ ਤਾਏ ਤੇ ਗਿਆ। ਮੈਂ ਕਹਿੰਦਾ ਨਹੀਂ, ਉਹ ਨਾਨਕੇ ਬੜੇ ਦੂਰ ਆ ਨਾ, ਦੂਸਰੇ ਸ਼ਹਿਰ, ਨਾਲੇ ਤੇਰੇ ਤੇ ਨਾ ਹੀ ਜਾਣ, ਤੂੰ ਤੇ ਸਿੱਧਾ ਇੱਥੋਂ ਗੱਟਰ ਤੇ ਜਾਣਾ। ਚਲੋ ਮੈਨੇਜਰ ਸਾਹਿਬ, ਇੰਜਲ ਨਹੀਂ, ਛੁੱਟੀ ਛੱਟੀ ਕੋਈ ਨਹੀਂ ਕਰਨੀ ਭਾਈ। ਨਹੀਂ ਨਹੀਂ, ਮੈਨੂੰ ਜ਼ਰੂਰੀ ਕੰਮ ਆ, ਬੱਚੇ ਨੂੰ ਦਿਖਾਉਣਾ। ਉਹ ਭਾਈ ਨਹੀਂ, ਕੰਮ ਸਿਰ ਤੇ ਚੜਿਆ ਸੀ ਦੇਣਾ, ਤੂੰ ਛੁੱਟੀਆਂ ਕਰ ਲਾ, ਐਤਵਾਰ ਨੂੰ ਕਰ ਲਈ ਛੁੱਟੀ, ਸੰਡੇ ਨੂੰ। ਨਹੀਂ ਚਲੋ, ਤੁਸੀਂ ਤੇ ਇੱਕ ਤੇ ਛੁੱਟੀ ਤੋਂ ਵੀ ਰੋਕਦੇ ਹੋ, ਇੱਕ ਮੈਂ ਰਿਕੁਐਸਟ ਕੀਤੀ ਸੀ ਵੀ ਸੈਲਰੀ ਚੇਨੀ 'ਚ ਨਾ ਸਰਦਾ ਨਹੀਂ ਹੈਗਾ, ਤਨਖਾਹ ਵਧਾਓ ਸਾਡੀ। ਕਿਉਂ ਜੀ, ਕੀ ਹੋਇਆ? ਨਹੀਂ ਕੀ ਹੋਇਆ ਕਿ ਵੀ ਤਨਖਾਹ ਵਧਾਈ ਦੀ ਆ, ਤੇ ਤੁਸੀਂ ਇਹ 'ਚ ਕਿਹੜੀ ਗੱਲ? ਨਹੀਂ, ਤਨਖਾਹ ਵਧਾਵਾਂ ਤੂੰ ਥੋੜ੍ਹਾ, ਵਾਲ ਵੂਲ ਵੀ ਵਧਾ ਨਾ, ਮੈਂ ਤਨਖਾਹ ਹੀ ਵਧਾਈ ਜਾਵਾਂ ਤੇਰੀ। ਤਨਖਾਹ ਤੇਰੀ ਆਏ ਮਹੀਨੇ ਹੋਈ ਗੱਲ ਹੁੰਦੀ ਜੀ, ਮੇਰੀ ਥੋੜ੍ਹੀ ਤਨਖਾਹ ਵਧਾ ਦਿਓ, ਥੋੜ੍ਹੀ ਤਨਖਾਹ ਵਧਾ। ਭਾਈ ਕਿਰਾਏ ਦਾ ਮਕਾਨ ਆ, ਨਹੀਂ ਸਰਦਾ ਨਾ, ਕਿਰਾਇਆ ਦੇਣਾ, ਬਿੱਲ ਦੇਣਾ, ਤੁਹਾਨੂੰ ਪਤਾ ਵੀ ਕਿੰਨਾ ਮਸਲਾ ਬਣਿਆ। ਉਹ ਇਹ ਸਾਰੇ ਇੰਜ ਹੀ ਆ ਇੱਥੇ, ਤੇਰੇ ਇਕੱਲੇ ਦਾ ਮਸਲਾ ਵਾ? ਤੂੰ ਇੰਨੇ ਸਾਲ ਹੋ ਗਏ ਫੈਕਟਰੀ 'ਚ ਕੰਮ ਕਰਦੇ, ਤੂੰ ਆਪਣਾ ਮਕਾਨ ਵੀ ਨਹੀਂ ਬਣਾ ਸਕਿਆ? ਮਕਾਨ ਹੁਣ ਤੁਸੀਂ ਮੈਨੂੰ ਕਿਹੜੇ ਪੈਸੇ ਡਾਲਰਾਂ 'ਚ ਦਿੰਦੇ ਹੋ? ਜਿੰਨੀ ਤੇ ਤਨਖਾਹ ਵਾ ਉਹਦੇ ਹਿਸਾਬ ਨਾਲ ਤੇ ਕਿਰਾਇਆ ਭਾੜਾ ਹੀ ਦਿੱਤਾ ਜਾਂਦਾ। ਤੇ ਤੂੰ ਨਾ ਮੈਚਾਂ 'ਤੇ ਲਾਇਆ ਕਰ ਪੈਸੇ, ਆ ਵਰਲਡ ਕੱਪ ਤੂੰ ਕਿੰਨਾ ਹਰਿਆ, ਸਾਰੇ ਇੱਥੇ ਦੱਸਦੇ ਜੀ ਇਹ ਲਾਉਂਦਾ ਮੈਚ। ਉਹ ਤੇ ਕਿਸਮਤ ਮੇਰੀ, ਮੈਂ ਹਰ ਗਿਆ। ਉਹ ਕਿਸਮਤ ਤੇਰੀ ਕਿਹਦੇ 'ਤੇ ਲਾਏ ਸੀ ਤੂੰ? ਪਾਕਿਸਤਾਨ 'ਤੇ। ਤੈਨੂੰ ਕਿਹਨੇ ਕਿਹਾ ਸੀ ਉੱਥੇ ਲਾ? ਨਾ ਮੈਚ ਮੂਚ ਨਾ ਖੇਡਿਆ ਕਰੋ, ਬੁਰੀ ਗੱਲ ਆ, ਇਹ ਜੂਆ ਵਾ, ਇਹ ਹਰਾਮ ਆ ਚੀਜ਼। ਤੇ ਤਨਖਾਹ ਵਧਾਉਣਾ ਵੀ ਹਰਾਮ ਯਾਰ, ਆਏ ਦਿਨ ਕੌਣ ਤਨਖਾਹ ਵਧਾਉਂਦਾ ਤੇਰੀ ਯਾਰ, ਕੋਈ ਕੰਮ ਵਧਾ ਆਪਣਾ। ਕਿਹੜਾ ਅੱਗੇ ਕਿਹੜੀ ਵਧਾਤੀ ਤੁਸੀਂ? 500 ਤੁਸੀਂ ਕਿਤੇ ਸਾਲ ਬਾਅਦ ਇਨਕਰੀਮੈਂਟ ਲਾਉਂਦੇ ਹੋ, ਲਓ ਜੀ ਤੁਹਾਡਾ 500 ਵਧ ਗਿਆ ਜੀ। ਲੈ 500 ਵਧ ਗਿਆ, 500 ਰੁਪਇਆ ਵਾਧਾ, ਮਰੱਬਾ ਜਗ੍ਹਾ ਲੈ ਲਾਂ ਕਿਤੇ ਮੈਂ। 500 ਨਹੀਂ, ਸਾਲ ਬਾਅਦ ਵਧਾਈ ਦੀ ਆ, ਤੂੰ ਤੇ ਕਹਿੰਦਾ ਹਰ ਮਹੀਨੇ ਵਧਾਓ ਮੇਰੀ। ਨਹੀਂ ਨਹੀਂ ਵਧਾਓ, ਤੇ ਫਿਰ ਧਿਆਨ ਨਾਲ ਕਰੋ, ਅੱਲਾ ਕਰੇ ਵੀ ਸਾਲ ਬਾਅਦ ਵਧਾ ਦੇਣਗੇ। ਇਹਦੇ ਤੇ ਗੌਰ ਕਰਨਾ ਵਾ, ਮਾਲਕਾਂ ਨੂੰ ਦੱਸੋ ਤੁਸੀਂ ਕਿਹੜਾ ਘਰੋਂ ਦੇਣੀ, ਅੱਗੇ ਗੱਲ ਹੀ ਕਰਨੀ ਆ ਨਾ, ਉਹਨਾਂ ਨੂੰ ਦੱਸੋ, ਅਕਬਰ ਸਾਹਿਬ ਨੂੰ, ਸਲਾਮ ਸਾਹਿਬ ਨੂੰ ਦੱਸੋ ਵੀ ਭਾਈ। ਮੈਂ ਦੱਸਿਆ ਉਹਨਾਂ ਨੂੰ, ਉਹ ਮਤਲਬ ਕਹਿੰਦੇ ਨੇ ਕਿ ਜਿਸ ਤਰ੍ਹਾਂ ਸਾਹਿਬ ਦੀ ਵਧੇਗੀ ਉਹਦੀ ਵੀ ਵਧਾ ਦੇਵਾਂਗੇ, ਕੋਈ ਮਸਲਾ ਨਹੀਂ। ਨਹੀਂ ਸਭ ਦੀ ਨਹੀਂ, ਮੈਂ ਤੇ ਚੈੱਕ ਕਰਾਂ, ਮੇਰੀ ਤੇ ਵਧਾਓ ਨਾ। ਉਹ ਤੂੰ ਚੈੱਕ ਕਰ, ਤੂੰ ਕਨੈਕਟਰ ਆ ਵੀ ਇੱਥੇ, ਤੂੰ ਟਿਕਟਾਂ ਕੱਢਦਾ, ਮੈਂ ਚੈੱਕ ਕਰਾਂ ਜੀ। ਨਹੀਂ ਨਹੀਂ, ਚੈੱਕ ਕਰ, 2-2 ਘੰਟੇ ਤੂੰ ਲੇਟ ਆਉਂਦਾ ਵਾ, ਕਦੀ ਤੇਰੇ ਮੋਟਰਸਾਈਕਲ ਦੀ ਚੈਨ ਟੁੱਟ ਜਾਂਦੀ ਆ, ਕਦੀ ਤੇਰਾ ਪੈਂਚਰ ਹੋਇਆ ਹੁੰਦਾ, ਬਹਾਨੇ ਤੂੰ ਇੰਨੇ ਲਾਉਂਦਾ। ਨਹੀਂ, ਸਾਨੂੰ ਕਿੰਨੀ ਵਾਰੀ ਕਿਹਾ ਇੱਕ ਗੱਡੀ ਲਾਓ ਜਿਹੜੀ ਸਾਨੂੰ ਘਰੋਂ ਘਰੋਂ 'ਚ ਜਾ ਕੇ ਲਵੇ। ਬਹੁਤ ਅੱਛੇ ਬਈ, ਮਤਲਬ ਤੂੰ ਵਾਪਟਾ ਆਫਿਸ 'ਚ ਕੰਮ ਕਰ ਰਿਹਾ ਤੈਨੂੰ ਮੈਂ, ਗੱਡੀ ਗੱਡੀ ਸਾਰੇ ਆਪਣੀ ਆਪਣੀ ਮੋਟਰਸਾਈਕਲ 'ਤੇ ਆਉਂਦੇ ਆ। ਨਹੀਂ ਨਹੀਂ, ਫਿਰ ਜੇ ਤੁਸੀਂ ਟਾਈਮ ਨਾਲ ਕੰਮ ਲੈਣਾ ਵਾ ਤੇ ਇੱਕ ਜਿਹੜੀ ਕੰਪਨੀ ਆ ਉਹ ਗੱਡੀ ਦੇ ਦੇ ਸਾਨੂੰ, ਜਿਹੜੀ ਉਹ ਵੀ ਉਹਨਾਂ ਨਾਲ ਕੀਤੀ ਆ ਗੱਲ, ਭਾਈ ਨੇ ਕਹਿੰਦੇ ਇਨਸ਼ਾਅੱਲਾ ਤਾਲਾ ਉਹ ਵੀ ਬਣਾ ਦੇਵਾਂਗੇ ਅਸੀਂ। ਤੇ ਉਹ ਨਾਲੇ ਨਾ ਸੁਬਹਾ ਸੁਬਹਾ ਘਰ ਗੈਸ ਨਹੀਂ ਆਉਂਦੀ, ਨਾਸ਼ਤਾ ਵੀ ਸਾਨੂੰ ਇੱਥੇ ਉਹ ਗੈਸ, ਮੈਂ ਸੂਈ ਗੈਸ 'ਚ ਸਾਡੇ ਆਪਣੇ ਨਹੀਂ ਆਉਂਦੇ ਹੁਣ, ਗੈਸ ਵੀ ਮੈਂ ਘਰ, ਤੂੰ ਫਿਰ ਇੱਥੇ ਹੀ ਰਹਿ, ਮੈਂ ਘਰੋਂ ਹੋਰ ਨਾ।
हेलो हेलो की गैस नहीं आउंदी जी, बिजली का बिल बहुत आ गया जी। भाई गैस सुबह सुबह आउंदी नहीं, तुसी कहने फिर लेट आउंदे आ। नाश्ता बन देंगे सानू, नाश्ता भी इत्थे दिया करो। तू रा हैं हर शै तेनू इत्थे दे देनी है। नहीं नहीं तू बच्चे भी इत्थे लाया, फटे थले रख ला, इत्थे भाभी नू भी कितें लवा देने, उत्थे धागे धुगे कट्ठे जाए के बहि के। हेलो राम नाल आहो, नाले तेरा किराया भी बचेगा। ए थले तो तेरे 40 बच्चे आ जाने वे, तो सही खुला डुला फटाई। इनू भी ध्यान है। ए पीस ठीक है तेरे वालों फाइनल? हाँ जी फाइनल है। चलो मेरे वालों भी फाइनल, असी तनखा नहीं बधाउनी। सर सरदा नीगा मैं इस हवाले ना कह रहा हाँ। नहीं सरदा तेन किन्ने कहा सी भी 6 बच्चे पैदा कर ला, 2-3 कर लेंदा तू। 5 बार 6वां कोलो ना पाई जा। ते तू क्या नहीं जी अल्लाह दा हुक्म ना जी 6वां भी आने वाला, तू क्या नहीं उदन? नहीं नहीं क्या वा, तो उदो मैं तुम दस के लिया। बाकी भाई ध्यान दे तू काम वाल, मैं मलिक साहब ना गल करके ना फिर तेन दसांगा, ठीक है? हाँ जी हाँ। भाई तुसी भी ध्यान रखो, तुसी ये तो सीनियर हो, तुसी इनू अपनी सीट ते ध्यान रखो। मैं मिट्टी खाना, ध्यान कादा रखना मेरा? मिट्टी नहीं खांदा, मैनू एक बंदे ने दस्या इदां तो धागे ला ला खांदा, क्योंकि तेरे अंदर नाड़ कोई नहीं, सारा धागे का ही काम होया है। इत्थे हाथ ना लाओ भाई, अपना काम करो। की गल, गुरदे का ऑपरेशन कराया तुसी? है की हो गए? सर्दी है ना भाई, फिर इस करके सुबह सुबह मोटरसाइकिल ते आईदा ना। ते नहीं अजी मोटा मोटा लग रहे हैं तू, की गल खैर? नहीं मोटा नहीं भाई, सर्दी होंदी है ना, ओ फिर तो समान उस तरह दा पौना पैंदा वा, दस्ताने ते हेलमेट उत्तो फंड पैंदी है ना फिर मोटरसाइकिल। नहीं साडी फैक्ट्री नरानक गा ना इन्ना कुछ पौना तू, ये तो मैं दस दे। इत्थे ठंड शुरू होई तनवीर भाई। भाई मोटर से तुसी ओ कारां वाले, उहनां नूं तुहानूं नहीं मौसमां दा पता लगदा, ये जदे मोटरसाइकिल ते आउंदे आ ना क्यों भा? आहो नहीं ओ पैंदी है ना हूं तक कंबन डेया जी। नहीं गोग गोगे एक मिनट भाई, एक मिनट छड़ना इनू जरा, उठो तो सही थोड़ा जा। हाँ जी की होया? भाई किट पाई है ना, पाई आ पिता के ना। हाँ सर्दी सुरदी ना राज ना उस वास्ते। नहीं जरा उठो, तुसी पहुंचो उत्थे, मैं तुम दसदा। नहीं तुसी जरा उठो तो सही, की होया? एक मिनट चेक तो कराओ। ਨਹੀਂ ਕੀ ਚੈੱਕ ਕਰਾਉਣਾ ਵਾ, ਮੈਂ ਕਰ ਰਿਹਾ ਵਾਂ ਚੈੱਕ। ਯਾਰ ਉੱਠ ਖਲੋ, ਤੈਨੂੰ ਫਾਲਜ ਹੋਇਆ, ਉੱਠ ਤਾਂ ਸਹੀ, ਲੱਤਾਂ ਹੈ ਨਹੀਂ ਤੇਰੀਆਂ? ਹਾਂਜੀ ਉਹ ਭਾਅ ਜੀ ਕਿੱਟ ਪਾਈ ਹੈ ਨਾ, ਇੱਕ ਕਿੱਟ ਪਾਈ ਆ ਉਹ ਸਰਦੀ ਵਾਸਤੇ। ਇੱਕ ਮਿੰਟ ਰਜਿਸਟਰ ਤੇ ਹੋਣ ਦੇ ਭਾਈ, ਉਹ ਪਤਲੀ ਜੀ ਇੱਕ ਪਾਈ ਹੈ ਨਾ ਸਕਿਨ ਜਿਹੀ, ਕਿਹੜੀ? ਉਹਦੀ ਵਜ੍ਹਾ ਨਾਲ ਨਾ ਹਵਾ, ਆਹ ਦੇਖੋ ਆਹ ਇੱਕ ਪਾਈ ਹੈ ਨਾ ਸਕਿਨ ਰੁਕ, ਉਹਦੇ ਨਾਲ ਹਵਾ ਨਾ। ਨਹੀਂ ਇੱਕ ਮਿੰਟ ਭਾਈ, ਉਹ ਠੰਡ ਰੁਕਣੀ ਹੈ, ਇਹ ਤਾਂ ਰੋਜ਼ ਹੀ ਇੱਥੋਂ ਪਾ ਕੇ ਨਿਕਲ ਜਾਂਦਾ। ਨਹੀਂ ਨਹੀਂ ਭਾਜੀ ਇੱਕ ਸ਼ਰਟ ਆ ਜਿਹੜੀ ਪਾਈ ਆ ਸਕਿਨ ਬਸ ਇੱਕ। ਨਹੀਂ ਸਕਿਨ ਤਾਂ ਤੇਰਾ ਕਲਰ ਆ ਨਾ, ਇਹ ਤੇ ਗਾੜੀ ਆ। ਇੱਕ ਮਿੰਟ ਸਰਦੀ ਤੇਰੇ ਲਈ ਆ ਗਈ ਸਾਰੀ, ਇਹ ਹਰ ਇਹ ਕਿੰਨਵੀਂ ਸਰਦੀ ਆ ਮੈਨੂੰ ਇਹ ਤੇ ਦੱਸ, ਏਦਾਂ ਹੀ ਕਰਦਾ ਤੂੰ। 1, 2, 3, 4, 5, 6 6 ਨਹੀਂ 7 ਸੀ ਭਾਜੀ, ਇੱਕ ਤਾਂ ਚੜ ਗਈ ਹੈ ਸਰਦੀ ਹੈ ਨਾ। ਇਹ ਵੀਰੇ ਇੱਦਾਂ ਹੀ ਲੈ ਕੇ ਜਾਣਾ ਇੱਥੋਂ ਪਾ ਕੇ? ਭਾਜੀ ਇੱਦਾਂ ਕਿਉਂ ਲੈ ਕੇ ਜਾਣੀ ਆ? ਲਓ ਜੀ ਤਨਵੀਰ ਸਾਹਿਬ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਇਹਦੀ ਤਲਾਸ਼ੀ ਲੈ ਕੇ ਜਾਣ ਦਿਆ ਕਰੋ, ਹਾਲਾਂਕਿ ਤੁਹਾਨੂੰ ਅਸੀਂ ਸ਼ਰੀਫ ਆਦਮੀ ਸਮਝ ਕੇ ਨੌਕਰੀ ਦਿੱਤੀ ਹੈ। ਭਾਜੀ ਮੈਂ ਸ਼ਰੀਫ, ਠੰਡ ਰੋਕਣਾ ਚੰਗਾ ਸ਼ਰੀਫ ਆ, ਤੂੰ ਦਰਜਨ ਤੂੰ ਸ਼ਰਟਾਂ ਲੈ ਚੱਲਾਂ ਇੱਥੋਂ? ਨਹੀਂ ਨਹੀਂ ਲੈ ਨਹੀਂ ਚੱਲਾਂ, ਕਿਤੇ ਕਿਤੇ ਵੱਡੇ ਭਰਾ ਨੂੰ ਕਿਤੇ ਗਾਰਮੈਂਟ ਦੀ ਦੁਕਾਨ ਪਾ ਕੇ ਦਿੱਤੀ ਤੂੰ। ਨਹੀਂ ਭਾਜੀ ਪਤਾ ਕੀ ਆ, ਸਰਦੀ ਦਾ ਕਰਕੇ ਆ ਤੇ ਉਹ ਸਰਦੀ ਤੇਰੇ ਲਈ, ਸਰਦੀ ਚੋਰੀ ਨਾ ਰੁਕਣੀ ਆ। ਨਹੀਂ ਚੋਰੀ ਤੇ ਕੋਈ ਨਹੀਂ, ਮੈਂ ਪਾਈਆਂ ਹੀ ਆ ਬਸ, ਹੋਰ ਤੇ ਕੁਛ। ਉਹ ਤੂੰ ਇੱਧਰ ਆ ਨਾ ਜਰਾ ਉੱਥੇ ਦਫ਼ਤਰ। ਹੈਲੋ ਹਾਂ, ਆ ਕਾਲਰ ਛੱਡੋ ਮੈਂ ਚੋਰ ਆ। ਲਓ ਹਜੇ ਵੀ ਕਹਿੰਦਾ ਮੈਂ ਚੋਰ ਆ, ਬਿਲਕੁਲ ਫੜੇਗੀ ਇਹਨਾਂ ਸ਼ਰਟਾਂ ਫੜੇਗੀਆਂ, ਅੱਜ ਤਾਂ ਇਹਦੇ ਪੀਸ ਗਿਆ ਬੰਨੇ ਰਾਜ ਦਿਨ। ਇਹ ਜਰਾ ਖੋਲ ਲੈਣਾ ਬਟਨ, ਆ ਸ਼ਲਵਾਰ ਵੀ ਲਾਏ ਦੇ ਥੱਲੇ ਪਜਾਮੇ ਪਾਏ ਤੂੰ, ਮੈਨੂੰ ਪਤਾ। ਇਹ ਦੇਖੋ ਯਾਰ, ਤੂੰ ਰੋਜ਼ ਹੀ ਇੰਨੇ ਲੈ ਜਾਂਦਾ ਫਿਰ? ਨਹੀਂ ਭਾਜੀ ਰੋਜ਼, ਤੁਸੀਂ ਕਹਿੰਦੇ ਨੇ ਭਾਜੀ ਪੀਸ ਘੱਟ ਰਹੇ ਆ, ਬਿਲਕੁਲ ਘੱਟਦੇ ਨੇ। ਯਾਰ ਦਿਲ ਤੇ ਕਰਦਾ ਮੈਂ ਤੇਰੇ ਚਪੇੜਾ ਮਾਰਾਂ, ਲੇਕਿਨ ਉੱਥੇ ਜਾ ਕੇ ਮਾਰਨਾ। ਆ ਜਾ ਜਗ੍ਹਾ ਬਣਾਈ ਆ,
ਉਹ ਜਗ੍ਹਾ ਨਹੀਂ ਤੂੰ ਯਾਰ ਰਿਜ਼ਕੇ ਹਲਾਲ ਬੱਚਿਆਂ ਨੂੰ ਖਵਾ ਤੂੰ ਸ਼ਰਟਾਂ ਹੀ ਚੋਰੀ ਕਰਕੇ ਲੈ ਜਾ ਆਪਣੀ ਫੈਕਟਰੀ ਮੈਂ ਉਹ ਠੰਡ ਦਾ ਕਰਕੇ ਭਾਈ ਪਾ ਲਈਆਂ ਤੂੰ ਤਾਂ ਇੰਜ ਸਾਰੀਆਂ ਪਾਈਆਂ ਜਿਵੇਂ ਤੇਰੇ ਘਰ ਸੇਫ ਹੀ ਕੋਈ ਨਹੀਂ ਸਾਰੇ ਕੱਪੜੇ ਪਾਈ ਫਿਰਦਾ ਤੂੰ ਤੂੰ ਤਾਂ ਰੋਜ਼ ਹੀ ਇੱਥੋਂ ਲੈ ਜਾਂਦਾ ਮਹਿੰਗੇ ਮਹਿੰਗੇ ਪੀਸ ਪਾ ਕੇ ਲੈ ਜਾਂਦਾ ਤੂੰ ਨਹੀਂ ਉਹ ਗਲਤੀ ਹੋ ਗਈ ਹੁਣ ਭਾਈ ਕੋਈ ਨਹੀਂ ਹੁਣ ਆਹ ਸਰਦੀਆਂ ਸਰਦੀਆਂ ਇੱਦਾਂ ਕਰਨਾ ਬਸ ਮੈਂ ਹੈਂ ਯਾਨੀ ਕਿ ਇਹ ਸਰਦੀਆਂ ਸਰਦੀਆਂ ਤੂੰ ਇੰਜ ਹੀ ਕਰੇਗਾ ਅਤੇ ਅਗਦੀਆਂ ਸਰਦੀਆਂ ਦਿਲ ਕਰੇ ਤੇਰੀ ਆਪਣੀ ਫੈਕਟਰੀ ਹੋਵੇ ਹੈਂ ਤੁਸੀਂ ਉੱਥੇ ਆਓ ਭਾਈ ਤਨਵੀਰ ਇਹਦਾ ਹਿਸਾਬ ਕਰੋ ਅਤੇ ਮੈਂ ਮਲਕ ਸਾਹਿਬ ਕੋਲ ਲੈ ਕੇ ਚੱਲਾਂ ਇਹਨੂੰ ਉੱਧਰ ਲਿਜਾਣਾ ਇੱਜ਼ਤ ਨਾ ਤਾਂ ਲੈ ਕੇ ਤੈਨੂੰ ਇੱਜ਼ਤ ਤੈਨੂੰ ਹੋਰ ਵੀ ਤੇਰੇ ਨਾਲ ਕੋਈ ਰਲਿਆ ਇੱਥੇ ਨਹੀਂ ਉਹ ਮੇਰਾ ਦੋਸਤ ਆ ਨਜ਼ਰ ਉਹਨੂੰ ਮੈਂ ਰਾਹ ਚਲਾਉਣਾ ਹੁੰਦਾ ਮੋਟਰਸਾਈਕਲ ਦੇ ਨਜ਼ਰ ਵਾਲੀ ਵੀ ਤੇਰੇ ਨਾਲ ਹਾਂਜੀ ਉਹ ਉਰੇ ਆਉਣਾ ਨਜ਼ਰ ਵਾਲੀ ਸਾਹ ਲੈ ਉਹਨੇ ਤੇ ਵਿਚਾਰੇ ਨੇ ਵੇਖ ਕੱਖ ਵੀ ਨਹੀਂ ਪਾਇਆ ਤੂੰ ਉਹਨੂੰ ਕਿੱਥੇ ਲਾਉਣਾ ਮੈਲੇ ਪਿੰਡੇ ਨਾਲ ਫੜਿਆ ਗਿਆ ਛੇ ਇੱਥੇ ਤੇਰੇ ਕੋਲ ਨਿਕਲ ਆਈਆਂ ਤੇ ਘਰ ਵੀ ਤਲਾਸ਼ੀ ਲੈਣੀ ਅਜੇ ਅਸੀਂ ਜਾ ਨਹੀਂ ਭਾਈ ਬਸ ਗਲਤੀ ਹੋ ਗਈ ਨਜ਼ਰ ਤੂੰ ਤੇਰੀ ਲੈ ਕੇ ਗਿਆ ਮੈਂ ਕੱਲ ਹੱਥ ਲਾਇਆ ਤੇ ਕਹਿੰਦਾ ਮੇਰੇ ਜ਼ਖਮ ਹੋਇਆ ਹੱਥ ਨਹੀਂ ਲਾਉਂਦਾ ਓਏ ਤੇਰੇ ਸ਼ਰਟਾਂ ਨਾਲ ਜ਼ਖਮ ਹੁੰਦਾ ਸ਼ਰਟਾਂ ਨਾਲ ਹੁੰਦਾ ਤੇਰੇ ਚੱਲ ਉੱਥੇ ਨਜ਼ਰ ਜੇ ਅਸੀਂ ਸੁਣ ਲਿਆ ਤੇ ਭਾਜੀ ਹੁਣ ਤੁਸੀਂ ਜ਼ਿੰਮੇਵਾਰੀ ਹੈ ਇਹਦੀ ਧਿਆਨ ਕਰੀ ਤੂੰ ਵੀ ਉਹਨਾਂ ਫੈਕਟਰੀ ਵਾਲਿਆਂ ਨਾਲ ਰਲ ਗਿਆ ਤੂੰ ਤੇ ਮੇਰੇ ਨਾਲ ਦਾ ਰਹਿ ਤੂੰ 6 ਪਾਈਆਂ 7ਵੀਂ ਦੀ ਤਿਆਰੀ ਹੈ ਜਦ ਕੱਲ ਮੈਂ ਹੱਥ ਲਾਇਆ ਤੇ ਕਹਿੰਦਾ ਜ਼ਖਮ ਹੋਇਆ ਮੇਰਾ ਕੱਲ ਪੈਦਲ ਹੀ ਜਾਏਗਾ ਲੈ ਮੈਂ ਕਹਿੰਦਾ ਤੂੰ ਇੱਥੋਂ ਹੀ ਜਾਏਗਾ ਆ ਜਾ ਇੱਧਰ ਆ ਜਾ ਮੇਰਾ ਭਰਾ ਮੇਰਾ ਸਾਹ ਰੁਕਣ ਡਿਆ ਵਾ ਸਾਡ ਸਾਹ ਰੁਕਣਾ ਹੀ ਆ ਜਦੋਂ 6 ਹੱਥ ਥੱਲੇ ਉੱਤੋਂ ਪਾਈਆਂ ਸਾਹ ਹੀ ਰੁਕਣਾ ਆ ਜੀ ਆਪਣਾ ਸਰ ਜੀ ਇਹ ਸ਼ਰਟਾਂ 6-7 ਨੇ ਪਾਈਆਂ ਅਤੇ ਰੋਜ਼ ਹੀ ਇੰਝ ਲੈ ਜਾਂਦਾ 6-7 ਥੱਲੋਂ ਪਾ ਕੇ ਦੇਖੋ ਤੇਰੇ ਨਾਲ ਮਲਕ ਅਕਬਰ ਸਾਹਿਬ ਮਲਕ ਸਲਾਮਤ ਸਾਹਿਬ ਤੁਹਾਡਾ ਇੰਨਾ ਤਾਵਨ ਕਰਦੇ ਆ ਅਤੇ ਇਹ ਚੋਰੀ ਦੀ ਤੁਹਾਨੂੰ ਕਿੱਥੋਂ ਆਦਤ ਪਈ ਮੈਨੂੰ ਦੱਸ ਦਿਓ ਨਹੀਂ ਭਾਈ ਚੋਰੀ ਤਾਂ ਨਹੀਂ ਕੀਤੀ ਆ ਚੋਰੀ ਨਹੀਂ ਤੂੰ ਤਾਂ ਮੇਰਾ ਖਿਆਲ ਮਾਡਲਿੰਗ ਕਰ ਰਿਹਾ ਸੀ ਪਾ ਕੇ ਸਾਰੀਆਂ ਗਲਤੀ ਬੰਦਿਆਂ ਕੋਈ ਹੁੰਦੀ ਆ ਬਸ ਮਾਫ਼ੀ ਦੇ ਉਹ ਬੰਦੇ ਇੱਕ ਦੀ ਹੁੰਦੀ 2 ਸ਼ਰਟਾਂ ਦੀ 6 ਸ਼ਰਟਾਂ ਦੀ ਗਲਤੀ 6 ਸ਼ਰਟਾਂ ਦੀ ਗਲਤੀ ਹੁੰਦੀ ਹੈ ਅਤੇ ਭਾਅ ਜੀ ਕੀ ਕਰਨਾ ਹੁਣ ਸਰ ਜੀ ਇਹਦਾ ਅਸੀਂ ਦੂਜਿਆਂ 'ਤੇ ਸ਼ੱਕ ਕਰਦੇ ਫਿਰਦੇ ਅਤੇ ਆਪ ਹੀ ਗਲਤ ਨਿਕਲਿਆ ਬੰਦਾ ਮਲਕ ਸਾਹਿਬ ਕੀ ਕਰਨਾ ਹੁਣ ਇਹਦਾ ਭਾਅ ਜੀ ਤੁਸੀਂ ਦੱਸੋ ਤੁਸੀਂ ਤਾਂ ਉਦੋਂ ਕਹਿੰਦੇ ਸੀ ਬੰਦਾ ਸਾਰੀ ਫੈਕਟਰੀ 'ਚੋਂ ਸ਼ਰੀਫ ਬੰਦਾ ਹੀ ਇਹ ਹੈ ਨਹੀਂ ਜਦੋਂ ਤੁਹਾਡੇ ਸੁੱਖ ਦੁੱਖ 'ਚ ਵੀ ਉਹ ਮਤਲਬ ਸ਼ਰੀਕ ਨੇ ਤੁਹਾਨੂੰ ਕਿਤੇ ਤੰਗੀ ਹੋ ਜਾਂਦੀ ਕੋਈ ਬਿਮਾਰੀ ਆ ਜਾਂਦੀ ਕੋਈ ਫੌਤਗੀ ਹੋ ਜਾਂਦੀ ਤੁਹਾਡਾ ਤਾਮਨ ਕਰਦੇ ਨਹੀਂ ਅਸੀਂ ਵੀ ਸੁੱਖ ਦੁੱਖ 'ਚ ਉਹਨਾਂ ਦੇ ਸ਼ਰੀਕ ਆ ਸੁੱਖ ਦੁੱਖ ਦੇ ਆ ਇਹ ਜ਼ਾਇਆ ਹੀ ਪਈਆਂ ਸੀ ਮੈਂ ਪਾ ਲਈਆਂ ਉਹ ਜ਼ਾਇਆ ਕਿੱਥੇ ਨਵੇਂ ਪੀਸ ਆ ਭਾਅ ਜੀ ਉਹ ਜਿਹੜੇ ਹੁਣ ਭਾਅ ਜੀ ਇਹਦਾ ਮੈਂ ਤਾਂ ਕਹਿੰਦਾ ਹਿਸਾਬ ਕਰ ਦਿਓ ਇੱਦਾਂ ਫਿਰ ਸਾਰਿਆਂ ਨੂੰ ਖਰਾਬ ਕਰੇਗਾ ਇਹ ਨਹੀਂ ਭਾਈ ਮਲਕ ਸਾਹਿਬ ਹਿਸਾਬ ਨਾ ਕਰਿਓ ਗਲਤੀ ਵੀ ਹੋ ਜਾਂਦੀ ਬੰਦਿਆਂ ਕੋਲ ਮਾਫ਼ੀ ਦੇ ਦਿਓ ਹੁਣ ਨਹੀਂ ਕਰਦਾ ਨਹੀਂ ਨਹੀਂ ਤੁਸੀਂ ਇਹ ਲਾਓ ਨਾ ਇਹ ਸ਼ਰਟਾਂ 'ਤੇ ਲਾਓ ਨਾ ਆਪਣੀਆਂ ਇਹ ਹੁਣੇ ਮੈਂ ਦਿਖਾ ਦਿੰਦਾ ਭਾਅ ਜੀ ਅਸੀਂ ਵੀ ਮਤਲਬ ਇੱਥੇ ਮੁਲਾਜ਼ਮਤ ਕਰਨੇ ਹਾਂ ਅਤੇ ਇੱਦਾਂ ਦੇ ਮਾਲਕਾਂ ਦੇ ਫਿਰ ਬੇਫਿਕਰ ਹੋ ਕੇ ਅਤੇ ਤੁਸੀਂ ਚੀਜ਼ਾਂ ਲਈ ਜਾਓ ਇੱਥੋਂ ਚੁੱਕ ਚੁੱਕ ਕੇ ਆਹ ਵੀ ਲਾਓ ਉੱਦਾਂ ਤੂੰ ਕਹਿੰਦਾ ਜੀ ਉਹਨੇ ਕੰਮ ਸਹੀ ਨਹੀਂ ਕੀਤਾ ਉਹਨੇ ਨਹੀਂ ਕੀਤਾ ਚਲੋ ਪਜਾਮਾ ਲਾਉਣ ਦਿਆਂ ਮੈਂ ਲੈ ਲਾਉਣ ਦਿਆਂ ਮੈਂ ਆਹ ਦੇਖੋ ਜੀ ਇਹ ਪੀਸ ਇਹ ਲਾ ਇਹ ਬਿਲਕੁਲ ਇਹ ਫੜਿਆ ਗਿਆ ਇਹ ਕਾਲੀ ਭਲਾ ਕਿਉਂ ਉੱਥੋਂ ਦੀ ਪਾਈ ਵੀ ਪਤਾ ਨਾ ਲੱਗੇ ਮੇਰੇ ਰੰਗ 'ਚ ਮਿਕਸ ਹੋ ਜਾਏ ਇਹ ਲਾਓ ਇਹ ਲਓ ਜੀ ਇਹ ਵੀ ਭਾਅ ਜੀ ਥੱਲੇ ਯਾਰ ਤੂੰ ਮੈਰੋਡੋਨਾ ਇੰਨੀਆਂ ਸ਼ਰਟਾਂ ਪਾਈਆਂ ਤੂੰ ਹੈ ਆਹ ਵੀ ਲਾ ਇਹ ਵੇਚਦਾ ਨਾ ਜਾ ਕੇ ਨਹੀਂ ਭਾਅ ਜੀ ਪਾਉਂਦਾ ਹੀ ਭਾਅ ਜੀ ਤੁਹਾਨੂੰ ਇਸ ਫੈਕਟਰੀ 'ਚ ਅਸੀਂ ਫੋਰਮੈਨ ਲਗਾਇਆ ਅਤੇ ਫੋਰਮੈਨ ਹੀ ਜਦੋਂ ਇਹ ਕੰਮ ਕਰਨ ਲੱਗ ਪਿਆ ਤਾਂ ਫਿਰ ਵਰਕਰ ਕੀ ਕਰਨਗੇ ਬਿਲਕੁਲ ਜੀ ਜਦੋਂ ਪੀਸ ਸਾਡਾ ਡੀ ਐਚ ਆਰ ਸ਼ਿਮਟ ਭੇਜ ਨਹੀਂ ਹੁੰਦਾ ਟਾਈਮ ਆਉਂਦਾ ਐਂਡ ਐਂਡ ਟਾਈਮ ਪੀਸ ਕੱਢ ਜਾਂਦੇ ਨੇ ਅਸੀਂ ਪੂਰੀ ਫੈਕਟਰੀ ਲੱਭ ਲਓ ਕਿ ਪੀਸ ਕਿਤੇ ਗਿਆ ਪੀਸ ਕਿਤੇ ਗਿਆ ਮੈਂ ਤਾਂ ਤਾਂ ਕੀਤਾ ਜੀ ਮੈਂ ਕਿਹਾ ਕਿਸੇ ਮਜ਼ਦੂਰ ਦਾ ਨਾਂ ਹੀ ਨਾ ਲੱਗੇ ਲੈ ਤੇ ਤੇਰਾ ਤੇਰਾ ਲੱਗਿਆ ਹੈ ਆਹ ਲਾ ਆਹ ਵੀ ਲਾ ਆਹ 6 ਹੋ ਗਈਆਂ ਜੀ 6 ਸ਼ਰਟਾਂ ਹੋ ਗਈਆਂ ਤੇਰੀਆਂ ਆਹ ਵੀ ਲਾ ਰੋਜ਼ਾਨਾ ਯੂਨੀਫਾਰਮ ਕੱਢ ਜਾਂਦੇ ਨੇ ਪੂਰੇ ਟੀਮ ਦੇ ਭਾਅ ਜੀ ਇੱਕ ਇੱਕ ਪੀਸ ਤਾਂ ਪਾਕਿਸਤਾਨ 'ਚ ਹੈ ਹੀ ਨਹੀਂ ਜੇ ਸਾਰਾ ਮਾਲ ਬਾਹਰ ਜਾਣਾ ਹੁੰਦਾ ਹੈ ਲਓ
ਇਹ ਜੀ ਇੱਕ ਹੋਰ ਹੈ ਇਹ ਜਿਹੜਾ ਇਹ ਤੁਸੀਂ ਕਹਿ ਰਹੇ ਸੀ ਇਹ ਪੀਸ ਕਿੱਥੇ ਹੈ ਇਹ ਪੀਸ ਕਿੱਥੇ ਵੇ ਬਾਕੀ ਆ ਵੀ ਨਹੀਂ ਮਿਲਦਾ ਪਿਆ ਅਗਲੇ ਦਾ ਭਾਈ ਇਹ ਚਿੱਟੀ ਰਹਿਣ ਦੋ ਮੈਨੂੰ ਸੋਹਣੀ ਲੱਗਦੀ ਲੈ ਤੈਨੂੰ ਸੋਹਣੀ ਲੱਗਦੀ ਆ ਤੂੰ ਸਾਡਾ ਸਾਲਾ ਲੱਗਦਾ ਨਾ ਤੈਨੂੰ ਰਹਿਣ ਦੇਈਏ ਚੋਰ ਨੇ ਕਦੀ ਕਿਹਾ ਵੀ ਰਹਿਣ ਦਿਓ ਭਾਜੀ ਇਹ ਮੈਨੂੰ ਸੋਹਣੀ ਲੱਗਦੀ ਇਹ ਵੀ ਲਾ ਹੈਲੋ ਭਾਜੀ ਦੇਖ ਤੇ ਦੇਖੋ ਤੁਹਾਡੇ ਪੂਰੀ ਫੈਕਟਰੀ ਚ ਬਹੁਤ ਬੰਦੇ ਤੁਸੀਂ ਇੰਨਾ ਧਮਾਦ ਕੀਤਾ ਇੰਨਾ ਧਮਾਰ ਕਰੀਦਾ ਉੱਤੋਂ ਕਹਿੰਦੇ ਜੀ ਮੈਂ ਪਤਾ ਨੀ ਕੋਈ ਮੋਟਾ ਹੋਣ ਵਾਲੀ ਦਵਾਈ ਖਾ ਰਿਹਾ ਉਹ ਤੂੰ ਤੇ ਸਾਨੂੰ ਦਵਾਈ ਖਵਾਉਣ ਵਾਲਾ ਕਰਤਾ ਆਹ ਵੀ ਲਾ ਉਹ ਆਪ ਵੀ ਲਾ ਮੈਂ ਅੰਮੀ ਆ ਤੇਰੀ ਆਪ ਵੀ ਲਾ ਲਾ ਜਿੱਦਾਂ ਪਾਈਆਂ ਉੱਦਾਂ ਲਾ ਹੈਲੋ ਜੀ ਨੌ ਹੋ ਗਈਆਂ ਇਹ ਵੀ ਲਾ ਮਸਤ ਜਿਹਾ ਇੱਥੋਂ ਪਾ ਪਾ ਜਾਈ ਜਾਂਦਾ ਸੀ ਕਹਿੰਦੀ ਬੰਦਾ ਬੜਾ ਸ਼ਰੀਫ ਆ ਇਹ ਵੀ ਲਾ ਅੱਛਾ ਨਹੀਂ ਇਹ ਤੇਰੀ ਆਪਣੀ ਆ ਹੈ ਹੁਣ ਭਾਅ ਜੀ ਕੀ ਸਜਾ ਕੇ 15 ਤੇ ਕਾਲ ਕਰਕੇ ਇਹਨੂੰ ਫਿਰ ਫੜਾ ਦਿਓ ਮੈਂ ਭਾਈ ਇੱਦਾਂ ਨਾ ਕਰਿਓ ਮੈਂ ਮਾਫੀ ਮੰਗਦਾ ਤੂੰ 2 ਲੱਖ ਰੁਪਏ ਜਿਹੜਾ ਐਡਵਾਂਸ ਆ ਨਾ ਇਹਦੇ ਹਲ ਉਹ ਦੇ ਦੇਵੇ ਸਾਨੂੰ ਹਾਂ ਸਰ ਐਡਵਾਂਸ ਫਿਰ ਵਾਪਸ ਕਰ ਦੇ ਤੂੰ ਮੇਰਾ ਭਰਾ ਛੁੱਟੀ ਕਰਾ ਦਿੰਨੇ ਆ ਨਾ ਜੀ ਤੁਹਾਡਾ ਕਰਕੇ ਲੱਗੇ ਆ ਮਲਕ ਅਕਬਰ ਸਾਹਿਬ ਸਲਾਮਤ ਸਾਹਿਬ ਸਾਡੇ ਨਾਲ ਇੰਨਾ ਤਾਵਨ ਕਰਦੇ ਆ ਨੇਕੀ ਕਰਦੇ ਤੂੰ ਚੰਗਾ ਤਾਵਨ ਕਰਨ ਦੇ ਆ ਫਿਰ ਤੂੰ ਚੋਰੀਆਂ ਕਰ ਲਈ ਬੰਦਿਆਂ ਕੋ ਹੋਈ ਜਾਂਦੀ ਆ ਤੁਸੀਂ ਹੁਣ ਗੱਲ ਨੂੰ ਚੁੱਕਣ ਦੇ ਆ ਉਹ ਤੇ ਨਹੀਂ ਤੂੰ ਕੁਝ ਚੁੱਕਣਾ ਨਹੀਂ ਤਾਂ ਤੂੰ ਕਹਿ ਕੇ ਲੈ ਜਾ ਵੀ ਭਾਜੀ ਆ ਮੈਨੂੰ ਚਾਹੀਦੀ ਚੀਜ਼ ਇੱਕ ਅੱਧੀ 6 ਚੀਜ਼ਾਂ ਤੇ ਨਹੀਂ ਚਾਹੀਦੀਆਂ ਹੁੰਦੀਆਂ 6 ਚੀਜ਼ਾਂ ਤੇ ਨਹੀਂ ਚਾਹੀਦੀਆਂ ਜੋ ਇਹਨਾਂ ਦੀ ਜ਼ਰੂਰਤ ਹੁੰਦੀ ਹੈ ਪੂਰੀ ਕਰੀ ਦੀ ਹੈ ਟਾਈਮ ਸਰ ਜੋ ਡਿਮਾਂਡ ਕਰਦੇ ਨੇ ਹਰ ਚੀਜ਼ ਇਹਨਾਂ ਦੀ ਪੂਰੀ ਕਰੀ ਦੀ ਹੈ ਕਿਹੜੀ ਜ਼ਰੂਰਤ ਤੁਹਾਡੀ ਪੂਰੀ ਨਹੀਂ ਕੀਤੀ ਚੋਰ ਬੰਦੇ ਦੀ ਭਾਈ ਜਗ੍ਹਾ ਕੋਈ ਨਹੀਂ ਹੈਗੀ ਕਿਤੇ ਵੀ ਨਾ ਉਹਦਾ ਅਤਬਾਰ ਆ ਚੱਲ ਮੇਰਾ ਭਰਾ ਤੂੰ ਨਾ 2 ਲੱਖ ਰੁਪਇਆ ਹੁਣ ਕਿੱਦਾਂ ਦੇਣਾ ਹੀ ਭਾਈ ਇਹ ਨਿੱਕੇ ਨਿੱਕੇ ਨਿਆਣੇ ਆ ਮਾਫੀ ਦੇ ਦਿਓ ਤੇ ਇਹ ਸ਼ਰਟਾਂ ਤੇ ਤੂੰ ਵੱਡੀਆਂ ਵੱਡੀਆਂ ਚੁੱਕੀਆਂ ਨੇ ਨਿਆਣੇ ਤੇਰੇ ਨਿੱਕੇ ਨਿੱਕੇ ਆ ਇਹਨਾਂ ਨੂੰ ਤਾਂ ਆਉਣੀਆਂ ਹੀ ਨਹੀਂ ਇੱਥੋਂ ਲੈ ਕੇ ਨਹੀਂ ਗਿਆ ਤੂੰ ਬੱਚਿਆਂ ਦੀ ਸ਼ਰਟਾਂ ਲੈ ਗਿਆ ਨਾ ਭਾਜੀ ਨੇ ਦਿੱਤੀਆਂ ਨੀ ਤੁਹਾਨੂੰ ਉਹ ਜਿਹੜੇ ਕੰਡਮ ਪੀਸ ਸੀਗੇ ਫੇਰ ਪੀਸ ਦਿੱਤੇ ਨੇ ਬੱਚਿਆਂ ਲਈ ਪੈਸੇ ਦਿੱਤੇ ਨੇ ਕਹਿੰਦੇ ਨੇ ਕੱਪੜੇ ਛੱਪੜੇ ਲੈ ਆਣੇ ਨੇ ਜੀ ਈਦ ਸ਼ਬਰਾਤ ਆਵੇ ਤਾਂ ਵੀ ਤੁਹਾਡਾ ਕੰਮ ਨਹੀਂ ਯਾਰ ਤੂੰ ਤੇ ਕਿੰਨੀਆਂ ਕੁ ਲੈ ਗਿਆ ਤੂੰ ਮੈਨੂੰ ਇਹ ਤਾਂ ਦੱਸ ਦੇ ਮੈਂ ਭਾਜੀ ਪਹਿਲੀ ਗਲਤੀ ਹੋਈ ਹੈ ਹਰ ਚੋਰ ਇੱਦਾਂ ਹੀ ਕਹਿੰਦਾ ਪਹਿਲੀ ਗਲਤੀ ਹੈ ਹੁਣ 2 ਲੱਖ ਰੁਪਇਆ ਭਾਈ ਐਡਵਾਂਸ ਸਾਡਾ ਵਾਪਸ ਕਰ ਤੈਨੂੰ ਫੈਕਟਰੀਆਂ ਬੜੀਆਂ ਸਾਨੂੰ ਬੰਦੇ ਬੜੇ ਨਹੀਂ ਭਾਈ ਮੈਂ ਹੌਲੀ ਹੌਲੀ ਮੈਨੇਜਰ ਸਾਹਿਬ ਲਾ ਦਾਂਗਾ ਮੈਂ ਮਲਕ ਸਾਹਿਬ ਨਹੀਂ ਉਹ ਬੈਠੇ ਮਾਲਕ ਭਾਜੀ ਜੋ ਕਹਿੰਦੇ ਨੇ ਮੈਂ ਤੇ ਨਹੀਂ ਇਹਨੂੰ ਜਗ੍ਹਾ ਦਿਆਂਗਾ ਇੱਥੇ ਮਾਫੀ ਦੇ ਦਿਓ ਹੁਣ ਨਹੀਂ ਕਰਦਾ ਕੀ ਕਹਿੰਦੇ ਹੋ ਫਿਰ ਦਿੱਤਾ ਜਾਏ ਮੌਕਾ ਜਾਂ ਨਹੀਂ ਚੋਰੀ ਕੀਤੀ ਹਨਾ ਕਬਰ ਭਾਰੀ ਹੋ ਜਾਣੀ ਤੇਰੀ ਬਖਸ਼ਿਸ਼ ਨਹੀਂ ਹੋਣੀ ਤੇਰੀ ਇੱਥੇ ਤੁਰਿਆ ਫਿਰਦਾ ਤੇ ਚੋਰ ਦੇ ਬੰਦੇ ਦੀ ਬਖਸ਼ਿਸ਼ ਹੁੰਦੀ ਅਜੇ ਵੀ ਤੋਬਾ ਕਰ ਲਾ ਬਲਕਿ ਤੂੰ 2 ਲੱਖ ਦੇ ਚੋਰ ਦੀ ਜਗ੍ਹਾ ਹੈ ਨੀ ਤੂੰ ਨਹੀਂ ਮੈਂ 2 ਲੱਖ ਇਕੱਠਾ ਕਿੱਥੋਂ ਦੇ ਦੇਣੀ ਤੁਹਾਡੀ ਮਿਹਰਬਾਨੀ ਆ ਜਿੱਦਾਂ ਇਕੱਠਾ ਲਿਆ ਉਦਾਂ ਹੀ ਦੇਣਾ ਤੂੰ ਕਿਸੇ ਹੋਰ ਫੈਕਟਰੀ 'ਚੋਂ ਐਡਵਾਂਸ ਲੈ ਸਨ ਦੇ ਮਾਫੀ ਦੇ ਦਿਓ ਬਸ ਮੈਂ ਨਹੀਂ ਕਰਦਾ ਮੁੜ ਕੇ ਨਹੀਂ ਮੈਂ ਤਾਂ ਮੁਲਾਜ਼ਮ ਆਦਮੀ ਭਾਅ ਜੀ ਮੈਨੂੰ ਉਹਨਾਂ ਨੇ ਚੈੱਕ ਰੱਖਿਆ ਤੁਹਾਡੀ ਮਿਹਰਬਾਨੀ ਆ ਮਲਕ ਸਾਹਿਬ ਸਲਾਮਤ ਸਾਹਿਬ ਤੁਹਾਡੀ ਮਿਹਰਬਾਨੀ ਅਕਬਰ ਸਾਹਿਬ ਤੁਹਾਡੀ ਮਿਹਰਬਾਨੀ ਇਹ ਚੋਰੀ ਕਰਨ ਤੋਂ ਪਹਿਲੇ ਨਹੀਂ ਰੋਣਾ ਆਇਆ ਤੈਨੂੰ ਹੁਣ ਰੋਂਦੇ ਆ ਹੈ ਨਿੱਕੇ ਨਿੱਕੇ ਆ ਤੇ ਉਹ ਵੀ ਤੇ ਕੱਲ ਨੂੰ ਵੱਡੇ ਹੋ ਕੇ ਡਾਕੂ ਹੀ ਬਣਨੇ ਉਹਨੂੰ ਨਿੱਕੇ ਨਿੱਕੇ ਰਹਿਣ ਦੇ ਨਹੀਂ ਚਲੋ 2 ਲੱਖ ਤੇ ਤੇਰੇ ਵਾਲਾ ਐਡਵਾਂਸ ਹੈ ਹੀ ਹੈ ਇਹ ਸ਼ਰਟਾਂ ਦਾ ਕੀ ਕਰਨਾ ਹੀ ਇਹ ਦੱਸ ਜਿਹੜੀਆਂ 9-10 ਲੈ ਚੱਲਾ ਸੀ ਇਹਦਾ ਕੀ ਕਰਨਾ ਹੀ ਕਿੰਨੀਆਂ ਸ਼ਰਟਾਂ ਰੱਖੀਆਂ ਇਹ 9 ਸ਼ਰਟਾਂ ਹੀ ਬਸ ਇਹਦੀ ਪੇਮੈਂਟ ਕਰੋ ਮੈਨੂੰ ਉਹ ਤੈਨੂੰ ਕਰੀਏ ਅਸੀਂ